जी आयां नूं प्यारे विद्यार्थियों 8th क्लास दी साइंस दी बुक दा चैप्टर नंबर 13 साउंड। इस चैप्टर दी पूरी रीडिंग नोट्स डेफिनेशंस ते एक्सप्लेनेशंस पहले वीडियो विच असीं खत्म कर चुके हैं। सो इस वीडियो विच उस चैप्टर दी जो एक्सरसाइजेज ने ਉਹਦੇ सॉल्यूशंस ਤੁਹਾਡੇ ਲਈ ਲੈ ਕੇ ਆ ਰਹੇ ਹਾਂ। ਸੋ ਤੁਸੀਂ ਸਾਰੇ ਆਪਣੀ ਨੋਟਬੁੱਕ ਔਰ ਪੈਨ ਲੈ ਲਓ ਤੇ ਵੀਡੀਓ ਪੌਜ਼ ਕਰਕੇ ਸਾਰੇ ਸਵਾਲਾਂ ਦੇ ਜਵਾਬ ਜਿਹੜੇ ਨੇ ਉਹ ਨੋਟ ਕਰੀ ਜਾਣੇ ਨੇ ਤੁਸੀਂ, ਤੇ ਜਿਹੜੀ ਗੱਲਾਂ ਐਕਸਟਰਾ ਸਮਝਾਈਆਂ ਜਾਂਦੀਆਂ ਉਹਨਾਂ ਨੂੰ ਵੀ ਆਪਣੀ ਸਾਈਡ ਤੇ ਤੁਸੀਂ ਨੋਟਸ ਬਣਾ ਸਕਦੇ ਹੋ। ਵੀਡੀਓ ਪੌਜ਼ ਕਰਕੇ ਨੋਟਸ ਬਣਾਉਣ ਦਾ ਫਾਇਦਾ ਕਿ ਤੁਹਾਨੂੰ ਵੀਡੀਓ ਫਿਰ ਬਾਰ-ਬਾਰ ਦੇਖਣ ਦੀ ਜ਼ਰੂਰਤ ਨਹੀਂ ਹੈਗੀ। ਸਿਰਫ ਐਮਰਜੈਂਸੀ ਵਿੱਚ ਹੀ ਵੀਡੀਓਜ਼ ਦੇਖਣੇ ਨੇ, ਬਾਰ-ਬਾਰ ਵੀਡੀਓ ਦੇਖਣ ਦੀ ਆਦਤ ਨਹੀਂ ਪਾਣੀ। ਸੋ ਜਦੋਂ ਵੀ ਵੀਡੀਓ ਦੇਖੋ ਕੋਈ ਵੀ ਆਪਣਾ ਜਿੱਦਾਂ ਮੈਂ ਬਣਾਉਣਾ ਤੇ ਉਹਨੂੰ ਵੀਡੀਓ ਪੌਜ਼ ਕਰਕੇ ਤੁਸੀਂ ਆਪਣੇ ਨੋਟਸ ਬਣਾ ਲੈਣੇ ਨੇ ਤੇ ਫਿਰ ਨੋਟਸ ਨੂੰ ਹੀ ਰੈਫਰ ਕਰਨਾ ਹੈ ਤੇ ਸਿਰਫ ਜਦੋਂ ਲੋਡ ਪਵੇ ਤਦ ਵੀਡੀਓ ਦੇਖਣੇ ਨੇ। ਠੀਕ ਹੈ, ਆਓ ਅੱਗੇ ਚਲੀਏ। ਓਕੇ, ਕੁਐਸਚਨ ਨੰਬਰ 1, ਚੂਜ਼ ਦੀ ਕਰੈਕਟ ਆਂਸਰ। ਸਹੀ ਜਵਾਬ ਦੀ ਚੋਣ ਕਰੋ। ਸਾਊਂਡ ਕੈਨ ਟਰੈਵਲ ਥਰੂ ਗੈਸਿਸ ਓਨਲੀ, ਸੋਲਿਡਸ ਓਨਲੀ, ਲਿਕੁਇਡਸ ਓਨਲੀ, ਸੋਲਿਡਸ, ਲਿਕੁਇਡਸ ਐਂਡ ਗੈਸਿਸ। ਸਾਨੂੰ ਪਤਾ ਹੈ ਕਿ ਸਾਊਂਡ ਕੈਨ ਨੋਟ ਟਰੈਵਲ ਥਰੂ ਵੈਕਿਊਮ। ਸਾਊਂਡ ਨੀਡਸ ਅ ਮੀਡੀਅਮ ਟੂ ਟਰੈਵਲ ਐਂਡ ਮੀਡੀਅਮ ਕੈਨ ਬੀ ਸੋਲਿਡ, ਲਿਕੁਇਡ ਔਰ ਗੈਸ। ਅਰਥਾਤ ਜਿਹੜੀ ਆਵਾਜ਼ ਹੈ ਉਹ ਠੋਸ ਪਦਾਰਥਾਂ ਵਿੱਚ, ਤਰਲ ਪਦਾਰਥਾਂ ਵਿੱਚ ਤੇ ਗੈਸਾਂ ਵਿੱਚ ਵੀ ਸਫ਼ਰ ਕਰ ਸਕਦੀ ਹੈ। ਸੋ ਇਹਦਾ ਜਵਾਬ ਆ ਗਿਆ ਡੀ, ਸਾਊਂਡ ਕੈਨ ਟਰੈਵਲ ਥਰੂ ਸੋਲਿਡਸ, ਲਿਕੁਇਡਸ ਐਂਡ ਗੈਸਿਸ। ਠੀਕ ਹੈ, ਆਓ ਅੱਗੇ ਚਲੀਏ। ਕੁਐਸਚਨ ਨੰਬਰ 2, ਵੌਇਸ ਆਫ ਵਿਚ ਆਫ ਦੀ ਫੋਲੋਇੰਗ ਇਜ਼ ਲਾਈਕਲੀ ਟੂ ਹੈਵ ਮਿਨੀਮਮ ਫ੍ਰੀਕੁਐਂਸੀ। ਇਹਦਾ ਆਂਸਰ ਸਟੇਟ ਵੇ ਹੈਗਾ ਮੈਨ। ਕਿਉਂ? ਕਿਉਂਕਿ ਬੱਚਿਓ ਲੌਂਗਰ ਦੀ ਵੋਕਲ ਕਾਰਡ, ਲੈਸਰ ਦੀ ਫ੍ਰੀਕੁਐਂਸੀ। ਜਿਹੜਾ ਮੈਨ ਹੈ ਉਹਦੀ ਵੋਕਲ ਕਾਰਡ ਹੁੰਦੀ ਹੈ ਅਬਾਊਟ 20 ਮਿਲੀਮੀਟਰ ਲੌਂਗ, ਵੂਮਨ ਦੀ ਹੁੰਦੀ ਹੈ ਅਬਾਊਟ 15 ਮਿਲੀਮੀਟਰ ਲੌਂਗ, ਤੇ ਬੇਬੀ ਗਰਲ ਤੇ ਬੇਬੀ ਬॉय ਦੀ ਹੋਰ ਵੀ ਛੋਟੀਆਂ ਹੁੰਦੀਆਂ, ਲੈਂਥ ਛੋਟੀ ਹੁੰਦੀ ਹੈ। ਠੀਕ ਹੈ, ਸੋ ਇਟ ਮੀਨਸ ਇਹਨਾਂ ਦੀ ਫ੍ਰੀਕੁਐਂਸੀ ਜ਼ਿਆਦਾ ਹੋਏਗੀ, ਦੇਅਰ ਵੌਇਸਿਸ ਵਿਲ ਬੀ ਸ਼੍ਰਿਲ। ਸੋ ਮੈਨ ਦੀ ਫ੍ਰੀਕੁਐਂਸੀ ਜਿਹੜੀ ਹੈ ਆਵਾਜ਼ ਦੀ ਉਹ ਸਭ ਤੋਂ ਘੱਟ ਹੋਏਗੀ ਕਿਉਂਕਿ ਇਹਦੀ ਵੋਕਲ ਕਾਰਡ ਸਭ ਤੋਂ ਜ਼ਿਆਦਾ ਲੰਬੀ ਹੁੰਦੀ ਹੈ। ਠੀਕ ਹੈ, ਇਸ ਤਰ੍ਹਾਂ ਯਾਦ ਰੱਖਣਾ, ਲੌਂਗਰ ਦੀ ਵੋਕਲ ਕਾਰਡ, ਲੈਸਰ ਦੀ ਫ੍ਰੀਕੁਐਂਸੀ। ਠੀਕ ਹੈ, ਲੈਸਰ ਦੀ ਫ੍ਰੀਕੁਐਂਸੀ, ਲੈਸਰ ਦੀ ਪਿਚ। ਸ਼ਾਰਟਰ ਦੀ ਵੋਕਲ ਕਾਰਡ, ਮੋਰ ਦੀ ਫ੍ਰੀਕੁਐਂਸੀ, ਮੋਰ ਦੀ ਫ੍ਰੀਕੁਐਂਸੀ, ਮੋਰ ਦਾ ਪਿਚ। ਠੀਕ ਹੈ, ਆਓ ਅੱਗੇ ਚਲੀਏ। ਕੁਐਸਚਨ ਨੰਬਰ 3, ਇਨ ਦੀ ਫੋਲੋਇੰਗ ਸਟੇਟਮੈਂਟਸ ਕਲਿੱਕ T ਅਗੇਂਸਟ ਦੋਜ਼ ਵਿਚ ਆਰ ਟਰੂ ਐਂਡ F ਅਗੇਂਸਟ ਦੋਜ਼ ਵਿਚ ਆਰ ਫਾਲਸ। ਜਿਹੜੇ ਕਥਨ ਗਲਤ ਨੇ ਉਹਦੇ ਅੱਗੇ F ਲਗਾ ਦਿਓ, ਜਿਹੜੇ ਕਥਨ ਸਹੀ ਨੇ ਉਹਦੇ ਅੱਗੇ T ਲਗਾ ਦਿਓ। ਅਗਰ ਅਸੀਂ ਵੀਡੀਓਜ਼ ਜਿਹੜਾ ਪਹਿਲਾ ਹੈ ਸਾਊਂਡ ਦਾ ਚੈਪਟਰ ਦਾ, ਨੋਟਸ ਦਾ, ਕੀਵਰਡਸ ਦਾ, ਉਹ ਚੰਗੀ ਤਰ੍ਹਾਂ ਸੁਣਿਆ, ਸਮਝਿਆ ਤੇ ਨੋਟਸ ਬਣਾਏ ਨੇ ਤੇ ਸਾਨੂੰ ਕੋਈ ਤੰਗੀ ਨਹੀਂ ਆਏਗੀ ਇਹ ਸਵਾਲਾਂ ਦੇ ਜਵਾਬ ਦੇਣ ਵਿੱਚ। ਠੀਕ ਹੈ, ਸਾਊਂਡ ਕੈਨ ਨੋਟ ਟਰੈਵਲ ਇਨ ਵੈਕਿਊਮ, ਬਿਲਕੁਲ ਟਰੂ। We know that sound needs a medium to travel, it cannot travel in vacuum. So ऐसे ही है। The number of oscillations per second of a vibrating object is called time period. It is false because the number of oscillations per second of a vibrating object is called frequency, not time period. ठीक है, so गलत हो गया। If the amplitude of vibration is large, sound is feeble. ये भी false है because the truth is that if the amplitude of vibration is large, sound is loud. ਜਿੰਨਾ ਐਂਪਲੀਟਿਊਡ ਜ਼ਿਆਦਾ ਹੋਏਗਾ ਉਨੀ ਲਾਊਡਨੈਸ ਜ਼ਿਆਦਾ ਹੋਏਗੀ, ਜਿੰਨਾ ਐਂਪਲੀਟਿਊਡ ਘੱਟ ਹੋਏਗਾ ਉਨੀ ਲਾਊਡਨੈਸ ਘੱਟ ਹੋਏਗੀ। ਲਾਊਡਨੈਸ ਘੱਟ ਦੇ ਸਟੇਜ ਨੂੰ ਕਿਹਾ ਜਾਂਦਾ ਫੀਬਲ ਸਾਊਂਡ, ਮੱਧਮ ਆਵਾਜ਼, ਮਤਲਬ ਧੀਮੀ ਆਵਾਜ਼, ਘੱਟ ਆਵਾਜ਼, ਬਿਕੋਜ਼ ਐਂਪਲੀਟਿਊਡ ਇਜ਼ ਲੈਸ। ਸੋ ਦਿਸ ਸਟੇਟਮੈਂਟ ਇਜ਼ ਫਾਲਸ। ਸੋ ਇੱਥੇ ਐਫ ਆ ਗਿਆ। ਓਕੇ, ਫॉर ਹਿਊਮਨ ਈਅਰਸ ਦੀ ਆਡੀਬਲ ਰੇਂਜ ਇਜ਼ 20 ਹਰਟਜ਼ ਟੂ 20,000 ਹਰਟਜ਼। ਐਬਸੋਲਿਊਟਲੀ ਕਰੈਕਟ है, बिल्कुल सही है। तो उत्थे असीं ट्रू लिख दिता, टी लिख दिता। एक गल का ख्याल रखना बच्चों, समटाइम्स वी कैन राइट 20,000 हर्ट्ज की जगह 20 किलो हर्ट्ज भी लिख सकते हैं, बिकॉज these 3 zeros कैन बी रिप्लेस्ड बाय K, बिकॉज K रिप्रजेंट्स मल्टीप्लीकेशन ऑफ 1000। सो मैं 20,000 की जगह 20 किलो हर्ट्ज भी लिख सकता। सो किते किते तुहानूं लिखा मिलेगा कि ऑडिबल रेंज इज 20 हर्ट्ज टू 20 किलो हर्ट्ज, ਤੇ ਕਈ ਜਗ੍ਹਾ ਲਿਖਿਆ ਹੋਏਗਾ 20 ਹਰਟਜ਼ ਟੂ 20,000 ਹਰਟਜ਼। ਸੋ ਬੋਥ ਮੀਨ ਦਾ ਸੇਮ ਐਂਡ ਵਨ ਥਿੰਗ, ਇੱਕੋ ਚੀਜ਼ ਹੈ। ਇਹ ਕਹਿਣ ਦਾ ਅਲੱਗ ਅਲੱਗ ਦਾ ਇੱਕ ਢੰਗ ਹੈਗਾ। ਠੀਕ ਹੈ, ਸੋ ਦੋਨੋਂ ਸਟੇਟਮੈਂਟਸ ਕਰੈਕਟ ਹੈਗੀਆਂ, 20 ਹਰਟਜ਼ ਟੂ 20,000 ਹਰਟਜ਼ ਜਾਂ 20 ਹਰਟਜ਼ ਟੂ 20 ਕਿਲੋ ਹਰਟਜ਼। ਫਿਰ ਅਗਲਾ ਆ ਗਿਆ, ਦੀ ਲੋਅਰ ਦੀ ਫ੍ਰੀਕੁਐਂਸੀ ਆਫ ਵਾਈਬ੍ਰੇਸ਼ਨ ਦੀ ਹਾਇਰ ਦਾ ਪਿਚ। ਐਬਸੋਲੂਟਲੀ ਫਾਲਸ, ਬਿਲਕੁਲ ਗਲਤ ਹੈ, ਬਿਕੋਜ਼ ਲੋਅਰ ਦਾ ਫ੍ਰੀਕੁਐਂਸੀ ਲੋਅਰ ਦਾ ਪਿਚ,
हायर द फ्रीक्वेंसी हायर द पिच, दिस इज द ट्रुथ, ठीक है। अनवांटेड और अनप्लेजेंट साउंड इज टर्म्ड एज म्यूजिक, एब्सोल्युटली रॉन्ग, क्योंकि अनवांटेड और अनप्लेजेंट साउंड इज टर्म्ड एज नॉइज, नॉट म्यूजिक, ठीक है। नॉइज पोल्यूशन में कॉज पार्शियल हेयरिंग इंपेयरमेंट, बिल्कुल सही गल है। नॉइज पोल्यूशन ਦੇ ਨਾਲ ਕੀ ਹੁੰਦਾ, ਸਾਡੀ hearing डैमेज हो जाती है। So we start suffering from partial hearing loss, which is known as partial hearing impairment। ਸਾਨੂੰ ਉੱਚਾ ਸੁਣਨਾ ਸ਼ੁਰੂ ਹੋ ਜਾਂਦਾ, we become hard of hearing, ठीक है। आओ आगे चलिए। Okay, question number 4, fill in the blanks with suitable words। सही शब्दाਂ ਦੇ ਨਾਲ ਖਾਲੀ ਸਥਾਨ ਭਰੋ। Time taken by an object to complete one oscillation is called time period, very obvious, we have already discussed about it in our notes, ठीक है। Loudness is determined by the amplitude of vibration, greater the amplitude greater the loudness and vice versa। The unit of frequency is hertz, very अमल किया ਅਸੀਂ notes ਵਿੱਚ ਕਰ ਚੁੱਕੇ ਹਾਂ। Unwanted sound is called noise, very obvious। Shrillness of sound is determined by the frequency of vibration, ठीक है। Greater the frequency more the shrillness, smaller the frequency less the shrillness, ठीक है। आओ आगे चलिए। Question number 5, a pendulum oscillates 40 times in 4 seconds, what find its time period and frequency। So frequency is equal to total vibrations upon time, मतलब इथे time ਦੀ जगह ਤੁਸੀਂ total time भी लिख सकते हो, total time, पर इथे obvious because time जिन्ना ਦਿੱਤਾ है उन्ना time लिखा है, बल्कि जे ਤੁਸੀਂ ਇਹਨੂੰ ਹੋਰ obvious करना चाहते हो, clear करना चाहते हो, so total vibrations upon total time, ठीक है। So total vibrations is 40, time is 4 seconds, so 40 upon 4 is equal to 10, so this is the frequency, thus frequency is equal to 10 hertz because the unit of frequency is hertz, and time period is given by 1 upon frequency। a formula ਅਸੀਂ notes ਵਿੱਚ discuss कर चुके हैं, we have already explained that। so time period is equal to 1 upon frequency and frequency is 10, so time period is equal to 1 upon 10 is equal to 0.1, thus time period is equal to 0.1 seconds। this is the answer। ਤੇ 3 ਨੰਬਰ ਦਾ 2.5 ਨੰਬਰ ਦਾ ਇਹ ਸਵਾਲ ਆ ਸਕਦਾ, 5 ਨੰਬਰ ਦਾ ਵੀ ਆ ਸਕਦਾ, ਤੇ ਪੂਰੇ ਬਟਾ ਪੂਰੇ ਨੰਬਰ ਆ ਜਾਣਗੇ, ਪਰ ਇਹ ਸਵਾਲ ਨੂੰ ਬਾਰ-ਬਾਰ ਪ੍ਰੈਕਟਿਸ ਕਰ ਲੈਣਾ, ਠੀਕ ਹੈ। ਆਓ ਅੱਗੇ ਚਲੀਏ। ਓਕੇ, ਇੱਕ ਹੋਰ ਨੂਮੈਰੀਕਲ ਆ ਗਿਆ, ਵੈਰੀ ਇੰਟਰਸਟਿੰਗ, ਇਹਨੂੰ ਅਸੀਂ ਦੋ ਤਰੀਕਿਆਂ ਨਾਲ ਕਰਾਂਗੇ, ਠੀਕ ਹੈ। ਦੀ ਸਾਊਂਡ ਫਰੋਮ ਅ ਮੋਸਕੀਟੋ, ਮੱਛਰ, is produced when it vibrates its wings at an average rate of 500 vibrations per second। ਮੱਛਰ ਦੀ ਭੀ ਭੀ ਆਉਂਦੀ ਹੈ ਕੰਨ ਵਿੱਚ, ਉਹ ਕਿਉਂ ਆਉਂਦੀ ਹੈ, ਕਿਉਂਕਿ ਉਹਦੇ ਵਿੰਗਸ ਜਿਹੜੇ ਹੈਗੇ ਨੇ, ਉਹਦੇ ਖੰਭ ਜਿਹੜੇ ਨੇ, ਪਰ ਉਹ ਵਾਈਬਰੇਟ ਕਰਦੇ ਨੇ। ਐਟ ਦੀ ਵੈਰੀ ਬਿਗਿਨਿੰਗ ਇਨ ਦੀ ਨੋਟ ਸੈਕਸ਼ਨ, ਆਵਰ ਚੈਪਟਰ ਜਿਹੜਾ ਅਸੀਂ ਕੀਤਾ ਸੀ, ਉਹ 'ਚ ਅਸੀਂ ਇਹ ਗੱਲ ਪੜ੍ਹੀ ਸੀ ਕਿ ਸਾਊਂਡ ਇਜ਼ ਪ੍ਰੋਡਿਊਸਡ ਬਾਈ ਵਾਈਬਰੇਟਿੰਗ ਆਬਜੈਕਟਸ। ਵੈਨ ਐਵਰ ਐਨੀ ਆਬਜੈਕਟ ਵਾਈਬਰੇਟਸ within frequency range of 20 hertz to 20 kilohertz we can hear that sound, ठीक है। सो कहने मच्छर आया तो मच्छर ने की किया, modify, मच्छर is vibrating producing sound when its wings vibrate at the rate of 500 vibrations per second। what is the time period of the vibration, time period kaddo। so time period is equal to time taken to complete one vibration। a time period the definition है, time period is equal to time taken to complete one vibration। time taken to complete 500 vibrations is equal to 1 second। देखो ना 500 vibrations per second, per second means एक सेकंड की गल है। सो टाइम टेकन टू कंप्लीट वन वाइब्रेशन, क्योंकि टाइम टेकन टू कंप्लीट वन वाइब्रेशन ਅਸੀਂ ਕੱਢਣਾ ਹੈ, ਸੋ ਇਹ 1 ਹੈ, ਸੋ ਤੇ 500 ਥੱਲੇ ਆ ਜਾਏਗਾ, 1/500, 1 ਯੂਨਿਟਰੀ ਮੈਥਡ, ਜਿੱਦਾਂ ਅਸੀਂ ਕਹਿੰਦੇ ਆ ਕਿ 1 ਡਜ਼ਨ ਬਨਾਨਾਸ ਕੋਸਟ 60 रुपीज़। ਵਟ ਇਜ਼ ਦੀ ਕੋਸਟ ਆਫ 1 बनाना, ਸੋ ਅਸੀਂ ਕੀ ਹੋਵੇ 60/12, 5 रुपीज़ का एक बनाना आ गया, ठीक है। सो इसी तरह 500 वाइब्रेशंस टेक 1 सेकेंड, 1 वाइब्रेशन विल टेक 1/500 seconds is equal to 0.002 seconds। thus time period is equal to 0.002 seconds। ਇਹ ਹੈਗਾ यूनिटरी मैथड, बेसिक अर्थमैटिक मैथड। ਤੇ ਜੇ ਇੱਕ ਹੋਰ ਤਰੀਕੇ ਨਾਲ ਵੀ ਕਰਾਂਗੇ, ਤੁਸੀਂ ਦੋਨੋਂ ਤਰੀਕਿਆਂ ਨੂੰ ਅੰਡਰਸਟੈਂਡ ਕਰ ਲੈਣਾ ਤਾਂ ਕਿ ਤੁਹਾਡਾ ਕਨਸੈਪਟ ਜਿਹੜਾ ਹੈ ਉਹ ਕਲੀਅਰ ਹੋ ਜਾਏ। ਸੋ ਸੈਕਿੰਡ ਮੈਥਡ ਹੈਗਾ ਸੇਮ, ਕੋਈ ਫਰਕ ਨਹੀਂ ਜ਼ਿਆਦਾ, ਬਟ ਥੋੜਾ ਜਿਹਾ ਅਪਰੋਚ ਵੱਖਰੀ ਹੈ ਤਾਂ ਕਿ ਤੁਹਾਨੂੰ ਕਨਸੈਪਟ ਕਲੀਅਰ ਹੋ ਜਾਏ। ਸੋ ਨੰਬਰ ਆਫ ਵਾਈਬ੍ਰੇਸ਼ਨਸ ਪਰ ਸੈਕਿੰਡ ਕਿੰਨੀਆਂ ਦਿੱਤੀਆਂ 500, ਦਿਸ ਇਜ਼ ਗਿਵਨ। ਫ੍ਰੀਕੁਐਂਸੀ ਇਜ਼ ਇਕੁਅਲ ਟੂ ਵਾਈਬ੍ਰੇਸ਼ਨਸ ਪਰ ਸੈਕਿੰਡ, ਇਹ ਡੈਫੀਨੇਸ਼ਨ ਹੈ ਫ੍ਰੀਕੁਐਂਸੀ ਦੀ। ਸੋ ਸਟੇਟ ਅਵੇ 500 ਹਰਟਜ਼ ਆ ਗਿਆ। ਜਿੰਨੀ ਵਾਈਬ੍ਰੇਸ਼ਨਸ 1 ਸੈਕਿੰਡ ਵਿੱਚ ਹੋਣਗੀਆਂ ਉਨੀ ਹੀ ਫ੍ਰੀਕੁਐਂਸੀ ਹੋ ਜਾਏਗੀ। ਐਂਡ ਟਾਈਮ ਪੀਰੀਅਡ ਇਜ਼ ਇਕੁਅਲ ਟੂ 1 upon ਫ੍ਰੀਕੁਐਂਸੀ, ਅਸੀਂ ਪਹਿਲਾਂ ਸੋਲਵ ਵੀ ਕੀਤਾ 5th ਇਸੀ ਢੰਗ ਦੇ ਨਾਲ, ਠੀਕ ਹੈ ਨਾ, 1 upon ਫ੍ਰੀਕੁਐਂਸੀ। So 1/500
इज इक्वल टू 0.002 ਸੈਕਿੰਡਸ। ਸੋ ਇਹ ਤੇ ਅਸੀਂ ਕੀਤਾ ਜੋ ਫਿਜ਼ਿਕਸ ਦਾ ਜੋ ਫਾਰਮੂਲਾ ਮੈਥਡ ਦੇ ਨਾਲ ਕੀਤਾ। ਜਿਹੜਾ ਪਹਿਲਾ ਮੈਥਡ ਨਾਲ ਕੀਤਾ ਉਹ ਅਸੀਂ ਕੀਤਾ ਯੂਨਿਟਰੀ ਮੈਥਡ ਨਾਲ, ਜਿਹੜਾ ਮੈਂ ਤੁਹਾਨੂੰ ਕੇਲਿਆਂ ਦਾ ਐਗਜ਼ਾਮਪਲ ਦਿੱਤਾ ਕਿ 12 ਕੇਲੇ ਆਉਂਦੇ ਨੇ 60 ਰੁਪਏ ਦੇ, ਤੇ ਇੱਕ ਕੇਲਾ ਆ ਜਾਏਗਾ 60 ਪੌਂਡ 12, 12 5 60 5 ਰੁਪਏ ਦਾ। ਇसी ਤਰ੍ਹਾਂ 500 ਵਾਈਬ੍ਰੇਸ਼ਨਸ ਨੂੰ ਲੱਗਦਾ 1 ਸੈਕਿੰਡ, ਤੇ ਇੱਕ ਵਾਈਬ੍ਰੇਸ਼ਨ ਨੂੰ ਲੱਗੇਗਾ 1/500 ਸੈਕਿੰਡਸ। ਤੇ ਜਾਂ ਫਿਰ ਇਸ ਤਰ੍ਹਾਂ ਕਰ ਲਓ, ਫ੍ਰੀਕੁਐਂਸੀ ਇਜ਼ ਇਕੁਅਲ ਟੂ 500 ਹਰਟਸ ਬਿਕॉज दिस इज द नंबर ऑफ वाइब्रेशंस in 1 second, and time period is equal to 1 upon frequency, so 1/500 0.02 seconds, this is the answer. So I suggest ਦੋਨੋਂ ਤਰੀਕਿਆਂ ਦੇ ਨਾਲ ਸਵਾਲ ਕਰੋ, ਇਹਦੇ ਨਾਲ ਮੈਥਮੈਟੀਕਲ ਕਨਸੈਪਟ ਵੀ ਕਲੀਅਰ ਹੋ ਜਾਏਗਾ, ਤੇ ਜਿਹੜਾ ਤੁਸੀਂ ਇਹ ਚੈਪਟਰ ਪੜ੍ਹ ਰਹੇ ਹੋ ਸਾਇੰਸ ਦਾ, ਉਹਦਾ ਕਨਸੈਪਟ ਵੀ ਕਲੀਅਰ ਹੋ ਜਾਏਗਾ। ਸੋ ਜਦੋਂ ਵੀ ਸਵਾਲ ਨੂੰ ਇਹ ਅਲੱਗ-ਅਲੱਗ ਢੰਗ ਨਾਲ ਅਲੱਗ-ਅਲੱਗ ਅਪਰੋਚ ਨਾਲ ਕੀਤਾ ਜਾਵੇ, ਤੇ ਉਹਦੇ ਨਾਲ ਮਾਈਂਡ ਸਾਡਾ ਇਮੇਜਿਨ ਕਰਨਾ ਸ਼ੁਰੂ ਕਰ ਦਿੰਦਾ ਹੈ, ਉਸ ਗੱਲ ਨੂੰ ਅੱਛੀ ਤਰ੍ਹਾਂ ਸਮਝ ਲੈਂਦਾ ਹੈ। ਸੋ ਮੈਂ ਦੋ ਤਰੀਕੇ ਤਾਂ ਦੱਸੇ ਨੇ ਤੁਸੀਂ, ਤਾਂ ਕਿ ਤੁਹਾਨੂੰ ਇਹ ਜਿਹੜਾ ਕਨਸੈਪਟ ਹੈ ਚੰਗੀ ਤਰ੍ਹਾਂ ਕਲੀਅਰ ਹੋ ਜਾਏ, ਕਿਉਂਕਿ ਨਵੀਂ ਚੀਜ਼ ਹੈ। ਇਸ ਕਰਕੇ ਇਸ ਸਵਾਲ ਨੂੰ ਬੱਚਿਓ ਤੁਸੀਂ ਅਲੱਗ-ਅਲੱਗ ਟਾਈਮ 'ਤੇ ਬਾਰ-ਬਾਰ ਕਰ ਲੈਣਾ। ਬਾਰ-ਬਾਰ ਕਰਨ ਦਾ ਇਹ ਫਾਇਦਾ ਹੋਏਗਾ ਕਿ ਤੁਹਾਡੇ ਦਿਮਾਗ ਵਿੱਚ ਇਹ ਜਿਹੜਾ ਸਿਧਾਂਤ ਹੈ ਕਨਸੈਪਟ ਹੈ ਚੰਗੀ ਤਰ੍ਹਾਂ ਬੈਠ ਜਾਏਗਾ, ਤੇ ਫਿਰ ਪੇਪਰਾਂ ਵਿੱਚ ਗਲਤੀ ਦੀ ਗੁੰਜਾਇਸ਼ ਜਿਹੜੀ ਹੈ ਉਹ ਇੱਕੋਦਮ ਖਤਮ ਹੋ ਜਾਏਗੀ। ਠੀਕ ਹੈ, ਆਓ ਅੱਗੇ ਚਲੀਏ। Okay, identify the part which vibrates to produce sound in the following instruments: ढोलक, sitar, flute. We know that sound is produced by vibrating objects. So ਜੇ ਕਿਤੇ ਸਾਊਂਡ ਆ ਰਹੀ ਹੈ ਤੇ ਕੋਈ ਨਾ ਕੋਈ ਚੀਜ਼ ਵਾਈਬ੍ਰੇਟ ਕਰ ਰਹੀ ਹੈ। ਤੇ ਢੋਲਕੀ ਵਿੱਚ ਕੀ ਹੁੰਦਾ, ਵਜੇ ਚਮੜਾ ਮੜਿਆ ਹੁੰਦਾ, ਦੋਨੋਂ ਪਾਸੇ ਚਮੜਾ ਮੜਿਆ ਹੁੰਦਾ, ਸੋ ਉਹ 'ਤੇ ਹੱਥ ਮਾਰਦੇ ਆ, ਜਿਹੜੇ ਥਾਪ ਮਾਰਦੇ ਆ ਤੇ ਉਹ ਵੱਜਦਾ। ਠੀਕ ਹੈ, ਸੋ ਢੋਲਕੀ ਤੇ ਇਹ ਗੱਲ ਕਲੀਅਰ ਹੋ ਗਈ, ਜਿਹੜੀ ਮੈਂਬਰੇਨ ਹੈ ਲੈਦਰ ਦੀ ਮੈਂਬਰੇਨ ਹੈ, ਸਟ੍ਰੈਚਡ ਮੈਂਬਰੇਨ ਹੈ, ਉਹ ਵਾਈਬ੍ਰੇਟ ਕਰਦੀ ਹੈ। ਸੋ ਪਾਰਟ ਇਜ਼ ਸਟ੍ਰੈਚਡ ਮੈਂਬਰੇਨ ਆਫ ਦੀ ਢੋਲਕ ਵਾਈਬ੍ਰੇਟਸ ਟੂ ਪ੍ਰੋਡਿਊਸ ਸਾਊਂਡ। ਸਿਤਾਰ ਜਿਹੜੀ ਹੈ ਉਹ 'ਚ ਤਾਰਾਂ ਹੁੰਦੀਆਂ, ਤਾਰਾਂ ਸਟਿਚ ਕੀਤੀਆਂ ਹੁੰਦੀਆਂ, ਖਿੱਚ ਕੇ ਟਾਈਟ ਕੀਤੀਆਂ ਹੁੰਦੀਆਂ ਸਕਰੂ ਦੇ ਨਾਲ, ਹੈ ਨਾ। ਸੋ ਜਦੋਂ ਅਸੀਂ ਉਂਗਲ ਦੇ ਨਾਲ ਜਾਂ ਪਲੱਕਰ ਦੇ ਨਾਲ ਪਲੱਕ ਕਰਦੇ ਹਾਂ, ਹੈ ਨਾ, ਤੇ ਉਹ ਕੀ ਹੁੰਦਾ, ਉਹ ਆਵਾਜ਼ ਆਉਂਦੀ ਹੈ, ਉਹ ਵਾਈਬ੍ਰੇਟ ਕਰਦੀ ਹੈ। ਤੇ ਸੋ ਇਟਸ ਕਲੀਅਰ ਕਿ ਸਟ੍ਰੈਚ ਸਟਰਿੰਗ ਆਫ ਸਿਤਾਰ ਪ੍ਰੋਡਿਊਸਿਸ ਦੀ ਸਾਊਂਡ। ਜਿਹੜੀ ਫਲੂਟ ਹੁੰਦੀ ਬਾਂਸਰੀ, ਹੁਣ ਬਾਂਸਰੀ ਵਿੱਚ ਤਾਂ ਕੋਈ ਚੀਜ਼ ਨਹੀਂ ਹੈਗੀ ਮੂਵਿੰਗ, ਉਹ ਤਾਂ ਇੱਕ ਪਾਈਪ ਜਿਹਾ ਹੈਗਾ, ਸਟੀਲ ਦਾ ਹੋ ਸਕਦਾ ਹੈ, ਬਰਾਸ ਦਾ ਹੋ ਸਕਦਾ ਹੈ, ਕਿਸੇ ਅਲੋਏ ਦਾ ਹੋ ਸਕਦਾ ਹੈ, ਤੇ ਲੱਕੜ ਦਾ ਵੀ ਹੋ ਸਕਦਾ ਹੈ, ਬਾਂਸ ਦਾ ਵੀ ਹੁੰਦਾ ਹੈ ਨਾ। ਉਹਦੇ ਵਿੱਚ ਬੱਚਿਓ ਕੀ ਹੁੰਦੀ ਕਿ ਉਹ ਸੁਰਾਖ ਹੁੰਦੇ ਨੇ। ਠੀਕ ਹੈ, ਤੇ ਉਹ ਤੇ ਜਿਹੜੇ ਵਜਾਉਂਦੇ ਹਾਂ, ਸੋ ਵੈਨ ਵੀ ਕੀਪ ਆਵਰ ਫਿੰਗਰਸ ਔਨ ਦੋਜ਼ ਹੋਲਸ, ਉਹਨਾਂ ਕੀ ਹੁੰਦਾ, ਏਅਰ ਕਾਲਮ ਜਿਹੜਾ ਹੈ, ਅਰਥਾਤ ਜਿਹੜੀ ਹਵਾ ਦਾ ਜਿਹੜਾ ਉਹ ਇੱਕ ਖੰਭਾ ਜਿਹਾ ਅੰਦਰ ਬਣਿਆ ਪਿਆ, ਉਹਦੇ ਅੰਦਰ ਹਵਾ ਭਰੀ ਪਈ ਹੈ, ਗੋਲ ਫਲੂਟ ਹੈਗੀ, ਬਾਂਸਰੀ ਹੈ, ਤੇ ਉਹ ਜਿਹੜੀ ਹਵਾ ਵਿੱਚ ਭਰੀ ਹੋਈ ਹੈ ਉਹਨੂੰ ਕਿਹਾ ਜਾਂਦਾ ਏਅਰ ਕਾਲਮ, ਮਤਲਬ ਹਵਾ ਦਾ ਖੰਭਾ। ਤੇ ਜਦੋਂ ਉਂਗਲ ਰੱਖਦੇ ਹਾਂ ਤੇ ਉਹ ਹਵਾ ਦਾ ਜਿਹੜਾ ਕਾਲਮ ਹੈ ਉਹਦੀ ਲੰਬਾਈ ਚੇਂਜ ਹੁੰਦੀ ਹੈ। ਉਹ ਇਸ ਤਰ੍ਹਾਂ ਹੀ ਹੈ ਜਿਵੇਂ ਤਾਰ ਨੂੰ ਅਸੀਂ ਮਤਲਬ ਕਿ ਟਾਈਟ ਕਰਦੇ ਹਾਂ ਜਾਂ ਲੂਜ਼ ਕਰਦੇ ਹਾਂ। ਠੀਕ ਹੈ, ਤੇ ਉਹ ਜਿੱਦਾਂ ਅਸੀਂ ਇਹਨੂੰ ਢੋਲਕੀ ਦੇ ਜਿਹੜੇ ਜਾਂ ਤਬਲੇ ਦੇ ਜਿਹੜੇ ਚਮੜੇ ਦੀ ਮੈਂਬਰ ਨੂੰ ਟਾਈਟ ਜਾਂ ਲੂਜ਼ ਕਰਦੇ ਹਾਂ, ਹੈ ਨਾ। ਸੋ ਇਹ ਜਦੋਂ ਅਸੀਂ ਲੈਂਥ ਚੇਂਜ ਕਰਦੇ ਹਾਂ ਤੇ ਉਹਦਾ ਫ੍ਰੀਕੁਐਂਸੀ ਚੇਂਜ ਹੁੰਦੀ ਹੈ। ਠੀਕ ਹੈ, ਸੋ ਇਟ ਇਜ਼ ਦੀ ਏਅਰ ਕਾਲਮ ਵਿਚ ਵਾਈਬ੍ਰੇਟਸ, ਜਿਹੜਾ ਹਵਾ ਦਾ ਖੰਭਾ, ਹਵਾ ਦੀ ਜਿਹੜੀ ਅੰਦਰ ਕਾਲਮ ਹੈਗਾ ਫਲੂਟ ਦੇ ਅੰਦਰ, ਜਿਹੜੇ ਅਸੀਂ ਫੂਕ ਮਾਰਦੇ ਹਾਂ, ਤੇ ਉਹ ਏਅਰ ਕਾਲਮ ਜਿਹੜਾ ਹੈ ਦੈਟ ਵਾਈਬ੍ਰੇਟਸ। ਉਹ 'ਚ ਕੋਈ ਹੋਰ ਚੀਜ਼ ਨਾ, ਉਹ 'ਚ ਕੋਈ ਤਾਰ ਹੁੰਦੀ ਹੈ ਨਾ, ਉਹ 'ਚ ਕੋਈ ਮੈਂਬਰੇਨ ਹੁੰਦੀ ਹੈ। ਸੋ ਇਸ ਗੱਲ ਦਾ ਖਿਆਲ ਰੱਖਣਾ, ਫਲੂਟ ਬਾਂਸਰੀ ਵਾਸਤੇ ਏਅਰ ਕਾਲਮ ਇਨ ਦੀ ਫਲੂਟ that vibrates to produce sound. ठीक है, आगे चलिए। क्वेश्चन नंबर 8, what is the difference between noise and music? रौले विच ते संगीत विच की फर्क है? Can music become noise sometimes? की रौला भी कि संगीत भी कभी कभी रौला बन सकता है? और देखिए, unpleasant sounds, अनसुखावी आवाज़ां which cause discomfort, discomfort मैंने परेशानी, तकलीफ, are known as noise। ਜਿਹੜੀਆਂ ਅਣਸੁਖਾਵੀਆਂ ਆਵਾਜ਼ਾਂ ਸਾਨੂੰ ਤਕਲੀਫ ਪਹੁੰਚਾਉਂਦੀਆਂ ਹਨ, ਸਾਨੂੰ ਖਿਜੀ ਪੈਦਾ ਕਰਦੀਆਂ ਹਨ, ਸਾਨੂੰ ਪਰੇਸ਼ਾਨ ਕਰਦੀਆਂ ਹਨ, ਤਕਲੀਫ ਦਿੰਦੀਆਂ ਹਨ, ਉਹਨਾਂ ਨੂੰ ਕਿਹਾ ਜਾਂਦਾ ਰੌਲਾ। ਠੀਕ ਹੈ, ਇਹ ਤੇ ਆ ਗਈ ਰੌਲੇ ਦੀ। ਤੇ ਸਾਊਂਡਸ ਵਿਚ ਆਰ ਪਲੀਜ਼ਿੰਗ, ਜਿਹੜੀਆਂ ਸੁਖਾਵੀਆਂ ਨੇ ਆਵਾਜ਼ਾਂ, ਐਂਡ ਸੂਦਿੰਗ, ਆਰਾਮਦਾਇਕ ਨੇ, ਟੂ ਦਾ ਈਅਰ, ਜਿਨ੍ਹਾਂ ਨੂੰ ਸੁਣ ਕੇ ਸਾਨੂੰ ਚੈਨ ਮਿਲੇ, ਖੁਸ਼ੀ ਮਿਲੇ, ਆਰਾਮ ਮਿਲੇ, ਹੈ ਨਾ, ਤੇ ਕੰਨਾਂ ਨੂੰ ਚੰਗੀਆਂ ਲੱਗਣ, ਉਹਨਾਂ ਨੂੰ ਕਿਹਾ ਜਾਂਦਾ ਮਿਊਜ਼ਿਕ। ਹੁਣ ਜਿਵੇਂ ਅਸੀਂ ਕੀਰਤਨ ਸੁਣਦੇ ਹਾਂ ਦਰਬਾਰ ਸਾਹਿਬ ਤੋਂ, ਜਾਂ ਕਿਸੇ ਸੁਲਝੇ ਹੋਏ ਰਾਗੀ ਦਾ ਕੀਰਤਨ ਸੁਣਦੇ ਹਾਂ, ਸਾਨੂੰ ਕਿੰਨਾ ਚੰਗਾ ਲੱਗਦਾ ਹੈਗਾ। ਉਹੀ ਜੇ ਸ਼ੋਰ ਸ਼ਰਾਬਾ ਹੋ ਰਿਹਾ ਹੋਵੇ, ਡੀਜੇ ਲੱਗਾ ਹੋਵੇ, ਤੇ ਸਾਨੂੰ ਬੜਾ ਅਜੀਬ ਜਿਹਾ ਲੱਗਦਾ, ਪਰੇਸ਼ਾਨੀ ਹੁੰਦੀ ਹੈ, ਮਤਲਬ ਸਿਰ ਦੁਖਣ ਲੱਗ ਜਾਂਦਾ। ਠੀਕ ਹੈ ਨਾ। ਸੋ ਸਾਊਂਡਸ ਵਿਚ ਆਰ ਪਲੀਜ਼ਿੰਗ ਐਂਡ ਸੂਦਿੰਗ ਟੂ ਦਾ ਈਅਰ ਆਰ ਟਰਮਡ ਐਜ਼ ਮਿਊਜ਼ਿਕ, ਉਹਨੂੰ ਤੇ ਕਿਹਾ ਜਾਂਦਾ ਹੈ ਸੰਗੀਤ। ਠੀਕ ਹੈ, ਤੇ ਉਹ ਕਹਿੰਦੇ ਵੀ ਕੈਨ ਮਿਊਜ਼ਿਕ ਬਿਕਮ ਨੋਇਜ਼ ਸਮਟਾਈਮਸ? ਯੈਸ, ਹਾਂ, ਬਣ ਸਕਦਾ ਹੈ। ਇਫ ਦੀ ਮਿਊਜ਼ੀਕਲ ਸਾਊਂਡਸ ਆਰ ਟੂ ਲਾਊਡ ਦੈਨ ਮਿਊਜ਼ਿਕ ਟਰਨਸ ਟੂ ਨੋਇਜ਼। ਜੇ ਉਸੀ ਸੰਗੀਤ ਦੀ ਆਵਾਜ਼ ਨੂੰ ਬਹੁਤ ਜ਼ਿਆਦਾ ਉੱਚਾ ਕਰ ਦਿੱਤਾ ਜਾਵੇ
ਕੰਨ ਪਾੜਵਾ ਹੋ ਜਾਏ ਵੀ ਸਮਝ ਹੀ ਨਾ ਆਵੇ, ਆਵਾਜ਼ਾਂ ਗੂੰਜਣ ਲੱਗ ਜਾਣ, ਤੇ ਫਿਰ ਉਹੀ ਸੰਗੀਤ ਜਿਹੜਾ ਹੈ ਉਹ ਨੋਇਜ਼ ਦਾ, ਰੌਲੇ ਦਾ ਰੂਪ ਲੈ ਲੈਂਦਾ ਹੈ। आओ के चलिए। क्वेश्चन नंबर 9, लिस्ट सोर्सेज ऑफ नॉइज पोल्यूशन इन योर सराउंडिंग्स। ਆਪਣੇ ਆਲੇ ਦੁਆਲੇ ਜੇ ਕੋਈ ਰੌਲੇ ਦੇ ਸਰੋਤ ਹਨ ਤੇ ਤੁਸੀਂ ਉਹਦੀ ਸੂਚੀ ਬਣਾਓ। ਤੁਸੀਂ ਵੀ ਹੋਰ ਸੋਚੋ, ਮੈਂ ਆਪਣੇ ਲਈ ਬਣਾਤੀ ਹੈ, ਇਧਰੋਂ ਆਈਡੀਆ ਲੈ ਕੇ ਤੁਸੀਂ ਵੀ ਕੁਝ ਲਿਖੋ। ਕੰਸਟਰਕਸ਼ਨ ਵਰਕ, ਜਦੋਂ ਉਸਾਰੀ ਦਾ ਕੰਮ ਹੋ ਰਿਹਾ ਹੁੰਦਾ, ਠੋਕਾ ਠਾਕੀ ਉਦੋਂ ਬੜੀ ਹੁੰਦੀ ਹੈ, ਠੀਕ ਹੈ ਨਾ। ਮਤਲਬ ਕਿ ਲੈਂਟਰ ਪੈ ਰਿਹਾ ਹੈ, ਕਾਂਡੀ ਚੱਲ ਰਹੀ ਹੈ, ਸੱਬਲ ਚੱਲ ਰਹੀ ਹੈ, ਕੇਹੀ ਚੱਲ ਰਹੀ ਹੈ, ਥੋੜੀਆਂ ਚੱਲ ਰਹੀਆਂ। ਸੋ ਕੰਸਟਰਕਸ਼ਨ ਵਰਕ ਕਾਜ਼ਿਜ਼ ਲੋਟ ਆਫ ਨੋਇਜ਼, ਠੀਕ ਹੈ, ਪੋਲਿਊਸ਼ਨ ਐਜ਼ ਵੈਲ ਐਜ਼ 에ਅਰ ਪੋਲਿਊਸ਼ਨ। ਸਮੋਲ ਇੰਡਸਟਰੀਜ਼ ਇਨ ਰੈਜ਼ੀਡੈਂਸ਼ੀਅਲ ਏਰੀਆਜ਼, ਜਿੱਥੇ ਘਰ ਨੇ ਸੰਘਣੇ ਤੇ ਘਰਾਂ ਦੇ ਨਾਲ ਨਾਲ ਹੀ ਛੋਟੀ ਛੋਟੀ ਫੈਕਟਰੀਆਂ ਬਣੀਆਂ ਹੋਈਆਂ, ਉੱਥੇ ਡਰਿਲ ਮਸ਼ੀਨ ਚੱਲ ਰਹੀ ਹੈ, ਉੱਥੇ ਗ੍ਰਾਈਂਡਿੰਗ ਮਸ਼ੀਨ ਚੱਲ ਰਹੀ ਹੈ, ਉੱਥੇ ਮਿਲਿੰਗ ਮਸ਼ੀਨ ਚੱਲ ਰਹੀ ਹੈ, ਉੱਥੇ ਲੇਥ ਮਸ਼ੀਨ ਚੱਲ ਰਹੀ ਹੈ। ਸੋ ਸਾਰਾ ਜਿਹੜਾ ਲੋਹਾ ਇੱਕ ਦੂਜੇ 'ਚ ਵੱਜਦਾ ਹੈ ਤੇ ਉਹਦੇ ਨਾਲ ਰੌਲਾ ਪੈਂਦਾ ਹੈ, ਠੀਕ ਹੈ ਨਾ। ਸੋ ਵਹੀਕਲਸ ਬਲੋਇੰਗ ਹੌਰਨਸ, ਵਾਹਨ ਚੱਲ ਰਹੇ ਨੇ ਤੇ ਵਾਹਨਾਂ ਦਾ ਆਪਣਾ ਰੌਲਾ ਤੇ ਹੈਗਾ ਹੀ ਹੈ। ਜਦੋਂ ਵਾਹਨ ਦਾ ਇੰਜਨ ਚੱਲਦਾ ਹੈ ਉਹਦੀ ਆਵਾਜ਼ ਆਉਂਦੀ ਹੈ, ਪਰ ਉੱਤੋਂ ਦੀ ਲੋਕੀ ਹੋਰ ਕੀ ਕਰਦੇ ਨੇ, ਉੱਤੋਂ ਹੌਰਨ ਵਜਾਉਣਾ ਸ਼ੁਰੂ ਕਰ ਦਿੰਦੇ ਨੇ। ਉਹ ਸਪੀਡ ਹੌਲੀ ਨਹੀਂ ਕਰਦੇ, ਹੌਰਨ ਵਜਾਈ ਜਾਂਦੇ ਨੇ। ਕਈ ਲੋਕਾਂ ਦੀ ਆਦਤ ਹੀ ਬਣ ਗਈ ਹੈ, ਜੇ ਕੋਈ ਸਮੱਸਿਆ ਨਾ ਵੀ ਹੋਵੇ ਉਹ ਤਾਂ ਵੀ ਹੌਰਨ ਵਜਾਉਂਦੇ ਰਹਿੰਦੇ ਨੇ ਬਿਨਾਂ ਗੱਲ ਤੋਂ, ਉਹਨਾਂ ਦਾ ਸੁਭਾਅ ਬਣ ਗਿਆ। ਸੋ ਉਹਨਾਂ ਨੂੰ ਪਤਾ ਨਹੀਂ ਵੀ ਇਹਦੇ ਨਾਲ ਉਹ ਬਿਮਾਰ ਹੋ ਰਹੇ ਨੇ, ਦੂਜਿਆਂ ਨੂੰ ਵੀ ਬਿਮਾਰ ਕਰ ਰਹੇ ਨੇ, ਠੀਕ ਹੈ ਨਾ। ਸੋ ਵਹੀਕਲਸ ਬਲੋਇੰਗ ਹੌਰਨਸ, ਜਿਹੜੇ ਹੌਰਨ ਵਜਾਣੇ ਨੇ, ਬੜੀ ਮਾੜੀ ਆਦਤ ਹੈ, ਬੜੀ ਮਾੜੀ ਗੱਲ ਹੈ। ਪੀਪਲ ਪਲੇਇੰਗ ਲਾਊਡ ਮਿਊਜ਼ਿਕ, ਇੰਡੀਆ ਵਿੱਚ ਕੋਈ ਪੁੱਛਣ ਗਿੱਛਣ ਵਾਲਾ ਨਹੀਂ, ਕੋਈ ਪ੍ਰੋਗਰਾਮ ਹੁੰਦਾ ਬੜੀ ਉੱਚੀ ਸਪੀਕਰ ਲਾ ਕੇ ਆਂਢੀਆਂ ਗੁਆਂਢੀਆਂ ਨੂੰ ਪਰੇਸ਼ਾਨ ਕਰਦੇ ਨੇ। ਉਹ ਇਸ ਗੱਲ ਦਾ ਗੌਰ ਹੀ ਨਹੀਂ ਕਰਦੇ ਵੀ ਕੋਈ ਸੌਂ ਰਿਹਾ ਹੋਏਗਾ, ਕੋਈ ਬੰਦਾ ਬਿਮਾਰ ਹੋਏਗਾ, ਕੋਈ ਪੜ੍ਹ ਰਿਹਾ ਹੋਏਗਾ, ਹੈ ਨਾ, ਕੋਈ ਨਾਈਟ ਸ਼ਿਫਟ ਤੋਂ ਆ ਕੇ ਆਇਆ ਹੋਏਗਾ। ਸੋ ਇਹ ਪੀਪਲ ਪਲੇਇੰਗ ਲਾਊਡ ਮਿਊਜ਼ਿਕ। ਜਿੰਨੇ ਵਿਕਸਿਤ ਦੇਸ਼ ਨੇ, ਬਾਹਰਲੇ ਦੇਸ਼ਾਂ ਵਿੱਚ ਤੁਸੀਂ ਕਿਤੇ ਇੱਦਾਂ ਰੌਲਾ ਪਾ ਕੇ ਤੁਹਾਡੀ ਘਰ 'ਚ ਕੋਈ ਪ੍ਰੋਗਰਾਮ ਚੱਲ ਰਿਹਾ ਹੈ, ਛੋਟਾ ਮੋਟਾ ਫੰਕਸ਼ਨ, ਉਹਦੀ ਆਵਾਜ਼ ਆਂਢ ਗੁਆਂਢ ਵਿੱਚ ਬਿਲਕੁਲ ਜਾ ਨਹੀਂ ਸਕਦੀ। ਜੇ ਜਾਏਗੀ ਤਾਂ ਉਹ ਬੰਦਾ ਪੁਲਿਸ ਨੂੰ ਫੋਨ ਕਰਕੇ ਤੁਹਾਡੀ ਸ਼ਿਕਾਇਤ ਕਰ ਸਕਦਾ ਹੈ। ਸੋ ਅਸੀਂ ਉਸ ਚੀਜ਼ ਦੀ ਨੌਬਤ ਕਿਉਂ ਆਣ ਦਈਏ, ਅਸੀਂ ਆਪ ਹੀ ਕਿਉਂ ਨਾ ਸਿਆਣੇ ਬਣੀਏ ਅਤੇ ਮਿਊਜ਼ਿਕ ਤੇਜ਼ ਤੇਜ਼ ਨਾ ਚਲਾਈਏ। ਪਿੰਡਾਂ 'ਚ ਮੈਂ ਦੇਖਦਾ ਲੋਕ ਟਰਾਲੀਆਂ ਅਤੇ ਟਰੈਕਟਰਾਂ 'ਤੇ ਉੱਚੀ ਉੱਚੀ ਗਾਣੇ ਲਾ ਦਿੰਦੇ ਨੇ ਬਿਨਾਂ ਗੱਲ ਤੋਂ, ਗੱਡੀਆਂ 'ਚ ਗਾਣੇ ਉੱਤੇ ਉੱਚੇ ਉੱਚੇ ਲਾਏ ਹੁੰਦੇ ਨੇ। ਸੋ ਇਹ ਸਭ ਮੂਰਖਤਾ ਦੀ, ਜਾਹਲਪੁਣੇ ਦੀ ਨਿਸ਼ਾਨੀ ਹੈਗੀ ਹੈ, ਅਨਪੜ੍ਹਤਾ ਦੀ ਨਿਸ਼ਾਨੀ ਹੈਗੀ ਹੈ। ਫਾਇਰ ਕਰੈਕਰਸ ਹੈ ਇੱਕ ਦੂਜੀ ਮੁਸੀਬਤ ਹੈਗੀ ਹੈ। ਅਸੀਂ ਪੈਸੇ ਵੀ ਫੂਕਦੇ ਹਾਂ, ਹਵਾ ਵੀ ਗੰਦਲੀ ਕਰਦੇ ਹਾਂ, ਫਿਰ ਰੌਲਾ ਪਾਉਂਦੇ ਹਾਂ, ਬੜਾ ਸਾਰਾ ਨੋਇਜ਼ ਪੋਲਿਊਸ਼ਨ ਇਹਦੇ ਨਾਲ ਹੁੰਦਾ ਹੈ, ਸ਼ੋਰ ਸ਼ਰਾਬਾ ਹੁੰਦਾ ਹੈ, ਬਿਮਾਰੀਆਂ ਫੈਲਦੀਆਂ ਨੇ, ਠੀਕ ਹੈ ਨਾ। ਪੰਛੀ ਜਿਹੜੇ ਨੇ, ਜਾਨਵਰ ਨੇ, ਉਹ ਇਹ ਤੋਂ ਬੜੇ ਦੁਖੀ ਹੁੰਦੇ ਨੇ ਫਾਇਰ ਕਰੈਕਰਸ ਤੋਂ। ਸੋ ਸਾਨੂੰ ਸਾਰਿਆਂ ਨੂੰ ਸਹੁੰ ਖਾਣੀ ਚਾਹੀਦੀ ਹੈ ਕਿ ਅਸੀਂ ਜ਼ਿੰਦਗੀ ਵਿੱਚ ਕਦੀ ਵੀ ਫਾਇਰ ਕਰੈਕਰ ਨਹੀਂ ਵਰਤਾਂਗੇ। ਹੋਰ ਤੇ ਹੋਰ ਅਸੀਂ ਧਰਮ ਦੀ ਆੜ ਵਿੱਚ, ਧਰਮ ਦਾ ਜਿਹੜਾ ਇੱਕ ਉਹ ਕਹਿ ਲਓ, ਧਰਮ ਨੂੰ ਬਹਾਨਾ ਬਣਾ ਕੇ ਅਸੀਂ ਫਾਇਰ ਕਰੈਕਰ ਚੱਲਦੇ ਹਾਂ ਵੀ ਅਸੀਂ ਬੜੇ ਖੁਸ਼ ਹੈਗੇ ਹਾਂ। ਗੁਰਪੁਰਬਾਂ 'ਤੇ, ਵਿਆਹ ਸ਼ਾਦੀਆਂ 'ਤੇ, ਹੋਰ ਪ੍ਰੋਗਰਾਮਾਂ 'ਤੇ ਅਸੀਂ ਬਿਨਾਂ ਗੱਲ ਤੋਂ ਪਟਾਕੇ ਚਲਾ ਕੇ ਹਵਾ ਗੰਦਲੀ ਕਰਦੇ ਹਾਂ, ਅਤੇ ਅਸੀਂ ਗੱਲ ਦਾ ਖਿਆਲ ਨਹੀਂ ਕਰਦੇ ਵੀ ਉਹ ਸਾਹ ਲੈ ਕੇ ਉਹਨਾਂ 'ਚ ਬਿਮਾਰੀਆਂ ਫੈਲ ਰਹੀਆਂ ਨੇ, ਅਤੇ ਕੰਨਾਂ ਦੇ ਪਰਦੇ ਪਾੜ ਜਾਂਦੇ ਨੇ, ਕਈਆਂ ਦੇ ਹੀਅਰਿੰਗ ਲਾਸ ਹੋ ਜਾਂਦੀ ਹੈ। ਸੋ ਜਿਹੜੀ ਚੀਜ਼ਾਂ ਨੇ, ਇਹ ਸਾਰੇ ਇਹ ਸ਼ੋਰ ਦਾ ਸਰੋਤ ਨੇ। ਤੁਸੀਂ ਵੀ ਇਹਦੇ ਬਾਰੇ ਕੁਝ ਹੋਰ ਸੋਚੋ ਅਤੇ ਲਿਖੋ। ਆਓ ਅੱਗੇ ਚਲੀਏ। ਓਕੇ, ਕੁਐਸਚਨ ਨੰਬਰ 10, ਐਕਸਪਲੇਨ ਇਨ ਵਟ ਵੇ ਨੋਇਜ਼ ਪੋਲਿਊਸ਼ਨ ਇਜ਼ ਹਾਰਮਫੁਲ ਟੂ ਹਿਊਮਨ। ਕਹਿੰਦੇ ਤੁਸੀਂ ਇਹ ਸਮਝਾਓ ਕਿ ਜਿਹੜਾ ਸ਼ੋਰ ਪ੍ਰਦੂਸ਼ਣ ਹੈ, ਰੌਲੇ ਦਾ ਜੋ ਪ੍ਰਦੂਸ਼ਣ ਹੈ, ਇਹ ਮਨੁੱਖ ਲਈ ਕਿਵੇਂ ਨੁਕਸਾਨਦਾਇਕ ਹੈ। ਹਾਰਮਫੁਲ ਮੈਨੇ ਨੁਕਸਾਨਦਾਇਕ, ਹਿਊਮਨ ਮੈਨੇ ਇਨਸਾਨਾਂ ਲਈ, ਠੀਕ ਹੈ। ਆਮ ਤੌਰ 'ਤੇ ਸਾਡੇ ਦਿਮਾਗ 'ਚ ਵਾਟਰ ਪੋਲਿਊਸ਼ਨ ਹੈਗਾ, ਕਿਉਂਕਿ ਉਹ ਸਾਫ਼ ਤੌਰ 'ਤੇ ਨਜ਼ਰ ਆਉਂਦਾ। ਜਦੋਂ ਗੰਦਾ ਪਾਣੀ ਪੀਤਾ ਜਾਂਦਾ, ਉਲਟੀਆਂ ਟੱਟੀਆਂ ਲੱਗ ਜਾਂਦੀਆਂ, ਪੇਟ ਦਾ ਇਨਫੈਕਸ਼ਨ ਹੋ ਜਾਂਦਾ, ਪਤਾ ਲੱਗ ਜਾਂਦਾ, ਠੀਕ ਹੈ। ਜਦੋਂ ਹਵਾ ਗੰਦਲੀ ਹੁੰਦੀ ਹੈ ਉਦੋਂ ਵੀ ਸਾਨੂੰ ਅਸਥਮਾ ਹੋ ਜਾਂਦਾ, ਸਾਹ ਦੀ ਪ੍ਰੋਬਲਮ ਹੋ ਜਾਂਦੀ ਹੈ, ਲੰਗ ਇਨਫੈਕਸ਼ਨ ਹੋ ਜਾਂਦਾ, ਤਾਂ ਵੀ ਪਤਾ ਲੱਗ ਜਾਂਦਾ। ਪਰ ਨੋਇਜ਼ ਪੋਲਿਊਸ਼ਨ ਦਾ ਸਹਿਜੇ ਅੰਦਰੋਂ ਸਾਡੇ ਨੁਕਸਾਨ ਹੁੰਦਾ ਅਤੇ ਸਾਨੂੰ ਪਤਾ ਨਹੀਂ ਲੱਗਦਾ ਕੀ ਗੱਲਾਂ ਦਾ। ਆਓ ਦੇਖੀਏ ਇਹਦੇ ਕੀ ਨੁਕਸਾਨ ਨੇ। ਨੋਇਜ਼ ਪੋਲਿਊਸ਼ਨ ਕੈਨ ਕਾਜ਼ ਸੀਰੀਅਸ ਹੈਲਥ ਇਸ਼ੂਜ਼, ਬੜੇ ਗੰਭੀਰ ਸਿਹਤ ਨਾਲ ਜੁੜੇ ਮਸਲੇ ਇਹਦੇ ਨਾਲ ਖੜੇ ਹੁੰਦੇ ਨੇ। ਇਟ ਕੈਨ ਬੀ ਅ ਕਾਜ਼ ਆਫ ਇਨਸੋਮਨੀਆ। ਇਨਸੋਮਨੀਆ ਹੁੰਦਾ ਲੈਕ ਆਫ ਸਲੀਪ, ਨੀਂਦ ਦਾ ਨਾ ਆਉਣਾ। ਜਦੋਂ ਬੰਦੇ ਦੀ ਨੀਂਦ ਨਹੀਂ ਪੂਰੀ ਹੁੰਦੀ, ਉਹਦੇ ਕਰਕੇ ਇਨਡਾਇਰੈਕਟਲੀ ਬੜੇ ਸਾਰੇ ਐਕਸੀਡੈਂਟ ਹੁੰਦੇ ਨੇ। ਬੰਦੇ ਨੂੰ ਨੀਂਦ ਪੂਰੀ ਨਹੀਂ ਹੋਈ, ਉਹ ਕੰਮ ਫੈਕਟਰੀ ਗਿਆ, ਉਹਨੂੰ ਖੜੇ ਝਪਕੀ ਲੱਗ ਗਈ, ਉਹਦਾ ਹੱਥ ਮਸ਼ੀਨ 'ਚ ਆ ਗਿਆ, ਹੱਥ ਵੱਢਿਆ ਗਿਆ, ਗਰਾਈਂਡਰ 'ਤੇ ਵੱਢਿਆ ਗਿਆ। ਕਈ ਬੰਦੇ ਡਰਾਈਵਿੰਗ ਕਰਦੇ ਨੇ, ਡਰਾਈਵਿੰਗ ਕਰਦੇ ਰਾਤੀ ਨੀਂਦ ਪੂਰੀ ਨਹੀਂ ਆਈ ਅਤੇ ਉਹ ਨੀਂਦ ਆ ਗਈ ਅਤੇ ਐਕਸੀਡੈਂਟ ਹੋ ਗਿਆ। ਸੋ ਬੜੇ ਸਾਰੇ ਐਕਸੀਡੈਂਟਸ ਲੈਕ ਆਫ ਸਲੀਪ ਨਾਲ ਹੁੰਦੇ ਨੇ। ਹੋਰ ਵੱਡੇ ਮਸਲੇ ਨੇ। ਜਦੋਂ ਇਨਸੋਮਨੀਆ ਹੁੰਦਾ ਹੈ ਉਦੋਂ ਬੰਦਿਆਂ ਨੂੰ ਫਿਰ ਚਿੜਚਿੜਾਪਨ ਆ ਜਾਂਦਾ ਹੈ। ਉਹ ਬੰਦੇ ਦੀ ਜਿਹੜੀ ਅੰਦਰ, ਜਿਹੜੇ ਅਸੀਂ ਸੌਂਦੇ ਹਾਂ, ਸਾਡੇ ਡੈਡ ਸੈੱਲ, ਜਿਹੜੇ ਡੈਮੇਜ ਸੈੱਲ ਨੇ, ਉਹ ਰਿਪੇਅਰ ਹੁੰਦੇ ਨੇ, ਨਵੇਂ ਸੈੱਲ ਵੀ ਬਣਦੇ ਨੇ, ਅਤੇ ਜਿਹੜੇ ਸੈੱਲ ਵਰਤੇ ਗਏ ਨੇ ਸਾਰਾ ਦਿਨ 'ਚ, ਉਹ ਰਿਪੇਅਰ ਵੀ ਹੁੰਦੇ ਨੇ, ਠੀਕ ਹੈ। ਅਰਥਾਤ ਸਾਡਾ ਸਰੀਰ ਸਾਰਾ ਦਿਨ ਕੰਮ ਕਰਕੇ ਥੱਕ ਹਾਰ ਜਾਂਦਾ ਹੈ
ਤੇ ਸਾਡੇ ਪੱਠੇ, ਸਾਡੀ ਮਾਸਪੇਸ਼ੀਆਂ, ਸਾਰੀ ਚੀਜ਼ ਬੋਡੀ ਆਪਣੇ ਨੂੰ ਰਿਪੇਅਰ ਕਰਦੀ ਹੈ ਤਾਂ ਕਿ ਅਸੀਂ ਸਵੇਰੇ ਉੱਠ ਕੇ ਫਰੈਸ਼ ਹੋ ਕੇ ਦੁਬਾਰਾ ਕੰਮ ਕਰ ਸਕੀਏ। ਜਦੋਂ ਨੀਂਦ ਪੂਰੀ ਨਹੀਂ ਹੁੰਦੀ ਤੇ ਇਹ ਸਮੱਸਿਆ ਸ਼ੁਰੂ ਹੋ ਜਾਂਦੀ ਹੈ। ਇਹਦੇ ਨਾਲ ਚਿੜਚਿੜਾਪਨ, ਪੇਟ ਦਾ ਇੰਡਾਈਜੈਸ਼ਨ, ਬਦਹਜ਼ਮੀ, ਹੋਰ ਬੜੀਆਂ ਸਾਰੀਆਂ ਬਿਮਾਰੀਆਂ ਜਿਹੜੀਆਂ ਨੇ, ਇਮਿਊਨਿਟੀ ਸਿਸਟਮ ਡਾਊਨ ਹੋ ਜਾਂਦਾ ਹੈ। ਇਹੋ ਜਿਹੇ ਬੰਦੇ ਨੂੰ ਬੜੀ ਜਲਦੀ ਇਨਫੈਕਸ਼ਨ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਹੋਰ ਬੇਅੰਤ ਸਮੱਸਿਆਵਾਂ ਨੇ ਜਦੋਂ ਬੰਦੇ ਨੂੰ ਨੀਂਦ ਪੂਰੀ ਨਹੀਂ ਹੁੰਦੀ। ਤੇ ਇਹਦਾ ਇੱਕ ਬੜਾ ਵੱਡਾ ਕਾਰਨ ਹੈ ਸ਼ੋਰ ਪ੍ਰਦੂਸ਼ਣ। ਸੋ ਪਿਆਰੇ ਬੱਚਿਓ, ਅੱਗੇ ਤੋਂ ਹੌਰਨ ਵਜਾਉਣ ਲੱਗੇ ਤੇ ਪਟਾਕੇ ਚਲਾਉਣ ਲੱਗੇ 1000 ਵਾਰ ਸੋਚਿਓ ਵੀ ਇਹ ਕੰਮ ਅਸੀਂ ਨਹੀਂ ਕਰਨੇ, ਠੀਕ ਹੈ। ਫਿਰ ਹਾਈਪਰਟੈਂਸ਼ਨ ਜਿਹਨੂੰ ਕਹਿੰਦੇ ਹਾਈ ਬਲੱਡ ਪ੍ਰੈਸ਼ਰ, ਜਦੋਂ ਸਾਡੇ ਕੰਨਾਂ ਰਾਹੀਂ ਸ਼ੋਰ ਜਾਂਦਾ ਹੈ ਤੇ CNS ਜਿਹਨੂੰ ਕਹਿੰਦੇ ਸੈਂਟਰਲ ਨਰਵਸ ਸਿਸਟਮ, ਉਹ ਤੇ ਸਟ੍ਰਾਈਕ ਕਰਦਾ ਹੈ ਤੇ ਸਾਨੂੰ ਖਿਝ ਚੜ੍ਹਦੀ ਹੈ। ਸਾਡੇ ਅਚੇਤ ਮਨ ਵਿੱਚ ਥੋੜ੍ਹਾ ਡਰ, ਅਸੀਂ ਤਰਬਕ ਜਾਂਦੇ ਹਾਂ, ਅਸੀਂ ਖਿਝਦੇ ਹਾਂ ਤੇ ਉਹਦੇ ਨਾਲ ਕੀ ਹੁੰਦਾ, ਸਾਡਾ ਬਲੱਡ ਪ੍ਰੈਸ਼ਰ ਵਧਣਾ ਸ਼ੁਰੂ ਹੋ ਜਾਂਦਾ ਹੈ। ਤੁਹਾਨੂੰ ਪਤਾ ਹਾਈ ਬਲੱਡ ਪ੍ਰੈਸ਼ਰ ਨਾਲ ਕਿਹੜੇ ਕਿਹੜੇ ਨੁਕਸਾਨ ਨੇ? ਹਾਰਟ ਅਟੈਕ ਦੇ ਕੇਸ ਵੱਧ ਜਾਂਦੇ ਨੇ ਹਾਈਪਰਟੈਂਸ਼ਨ ਦੇ ਨਾਲ। ਕਿਡਨੀ ਫੇਲੀਅਰ, ਗੁਰਦੇ ਫੇਲ ਹੋਣ ਦੀ ਸੰਭਾਵਨਾ ਵੱਧ ਜਾਂਦੀ ਹੈ। ਫਿਰ ਬਲੱਡ ਜਿਹੜਾ ਬ੍ਰੇਨ ਹੈਮਰੇਜ ਜਿਹਨੂੰ ਕਹਿੰਦੇ ਆ ਅਧਰੰਗ ਦਾ ਅਟੈਕ, ਉਹ ਵੀ ਹਾਈਪਰਟੈਂਸ਼ਨ ਦੇ ਨਾਲ ਹੀ ਹੁੰਦਾ ਹੈ। ਤੇ ਅੱਖਾਂ ਦੀ ਰੋਸ਼ਨੀ ਚਲੀ ਜਾਣੀ। ਬਲੱਡ ਪ੍ਰੈਸ਼ਰ ਦੇ ਨਾਲ ਕਈ ਬੰਦੇ ਅੰਨੇ ਹੋ ਜਾਂਦੇ ਨੇ। ਤੁਸੀਂ ਕਦੀ ਡਾਟਾ ਪੜ੍ਹ ਕੇ ਦੇਖੋ ਨੈੱਟ 'ਤੇ, ਲੱਖਾਂ ਦੀ ਗਿਣਤੀ 'ਚ ਹਰ ਸਾਲ ਬੰਦੇ ਹਾਈਪਰਟੈਂਸ਼ਨ ਕਰਕੇ ਅੰਨੇ ਹੋ ਜਾਂਦੇ ਨੇ। ਲੱਖਾਂ ਬੰਦਿਆਂ ਦੇ ਗੁਰਦੇ ਫੇਲ ਹੋ ਜਾਂਦੇ ਨੇ, ਲੱਖਾਂ ਬੰਦਿਆਂ ਨੂੰ ਹਾਰਟ ਅਟੈਕ ਹੋ ਜਾਂਦਾ ਹੈ, ਲੱਖਾਂ ਬੰਦਿਆਂ ਨੂੰ ਅਧਰੰਗ ਹੋ ਜਾਂਦਾ ਹੈ ਸਿਰਫ ਹਾਈਪਰਟੈਂਸ਼ਨ ਕਰਕੇ। ਤੇ ਸ਼ਹਿਰੀ ਲਾਈਫ ਦੇ ਵਿੱਚ ਇਹ ਜਿਹੜਾ ਵਾਹਨ, ਇਹ ਜਿਹੜੇ ਟ੍ਰੈਫਿਕ ਹੈ, ਰੌਲਾ ਹੈ, ਨੋਇਜ਼, ਇਹ ਹਾਈਪਰਟੈਂਸ਼ਨ 'ਚ ਬੜਾ ਵੱਡਾ ਯੋਗਦਾਨ ਪਾਉਂਦਾ, ਠੀਕ ਹੈ। ਐਂਗਜ਼ਾਈਟੀ ਮਤਲਬ ਕਿ ਬੇਚੈਨੀ, ਚਿੰਤਾ, ਫਿਕਰ, ਇਹ ਵੀ ਇੰਨਾ ਹੁੰਦਾ ਹੈ। ਸਟ੍ਰੈਸ, ਤਣਾਅ, ਠੀਕ ਹੈ। ਪੂਅਰ ਕੰਸਨਟ੍ਰੇਸ਼ਨ, ਕੰਮ ਵਿੱਚ ਪੂਰਾ ਧਿਆਨ ਨਹੀਂ ਲੱਗਣਾ। ਫਿਰ ਕਹਿੰਦੇ ਟਿਨੀਟਸ ਹੁੰਦਾ ਰਿੰਗਿੰਗ ਇਨ ਈਅਰਸ, ਕੰਨ ਵੱਜਣੇ ਸ਼ੁਰੂ ਹੋ ਜਾਂਦੇ ਨੇ। ਕੰਨਾਂ ਵਿੱਚ ਜਿੱਦਾਂ ਛਨ ਦੀ ਜਾਂ ਘੰਟੀਆਂ ਵੱਜਣ ਦੀ ਆਵਾਜ਼ ਆਉਣੀ ਸ਼ੁਰੂ ਹੋ ਜਾਂਦੀ। ਹੋ ਕੁਛ ਨਹੀਂ ਰਿਹਾ ਹੁੰਦਾ ਪਰ ਆਵਾਜ਼ਾਂ ਆਉਣੀ ਸ਼ੁਰੂ ਹੋ ਜਾਂਦੀਆਂ। ਐਂਡ ਇੰਪੇਅਰਮੈਂਟ ਆਫ ਹੀਅਰਿੰਗ, ਅਰਥਾਤ ਸੁਣਨ ਦੀ ਸਮਰੱਥਾ ਵਿੱਚ ਬੜੀ ਵੱਡੀ ਅੜਚਨ ਆ ਜਾਂਦੀ, ਸੁਣਨ ਦੀ ਸਮਰੱਥਾ ਘਟ ਜਾਂਦੀ ਹੈ। ਅਰਥਾਤ ਉਮਰ ਦੇ ਹਿਸਾਬ ਨਾਲ ਜਿੰਨੀ ਸੁਣਨ ਦੀ ਸਮਰੱਥਾ ਹੋਣੀ ਚਾਹੀਦੀ ਹੈ ਉਨੀ ਨਹੀਂ ਰਹਿ ਜਾਂਦੀ ਜੇ ਅਸੀਂ ਨੋਇਜ਼ ਪੋਲਿਊਸ਼ਨ ਦਾ ਸ਼ਿਕਾਰ ਆਪਣੇ ਆਪ ਨੂੰ ਰੱਖੀਏ। ਦੇ ਜੇ ਰੌਲਾ ਗਲਾ ਜਿੰਨਾ ਪਏਗਾ, ਸਾਡੀ ਜਿਹੜੀ ਸੁਣਨ ਦੀ ਸ਼ਕਤੀ ਹੈ ਉਨੀ ਜ਼ਿਆਦਾ ਉਹ ਨੁਕਸਾਨੀ ਜਾਏਗੀ, ਠੀਕ ਹੈ। ਆਓ ਅੱਗੇ ਚਲੀਏ। ਓਕੇ, ਕੁਐਸਚਨ ਨੰਬਰ 11, ਯੂਅਰ ਪੇਰੈਂਟਸ ਆਰ ਗੋਇੰਗ ਟੂ ਬਾਏ ਅ ਹਾਊਸ। ਤੁਹਾਡੇ ਮਾਪੇ ਇੱਕ ਘਰ ਖਰੀਦਣ ਜਾ ਰਹੇ ਨੇ। ਦੇ ਹੈਵ ਬੀਨ ਆਫਰਡ ਵਨ ਔਨ ਦੀ ਰੋਡ ਸਾਈਡ, ਉਹਨਾਂ ਨੂੰ ਜੋ ਆਫਰ ਮਿਲਿਆ, ਇੱਕ ਤੇ ਘਰ ਹੈਗਾ ਜਿਹੜਾ ਸੜਕ ਦੇ ਕੰਢੇ 'ਤੇ ਹੈਗਾ, ਰੋਡ ਸਾਈਡ 'ਤੇ, ਐਂਡ ਅਨਦਰ 3 ਲੇਨਸ ਅਵੇ, ਲੇਨ ਮੈਨੇ ਗਲੀਆਂ, ਅਤੇ ਇੱਕ ਦੂਜਾ ਘਰ ਜਿਹੜਾ ਹੈਗਾ ਉਹ ਮੇਨ ਰੋਡ ਤੋਂ 3 ਗਲੀਆਂ ਛੱਡ ਕੇ ਹੈਗਾ। 3 ਲੇਨਸ ਅਵੇ ਫਰੋਮ ਦੀ ਰੋਡ ਸਾਈਡ ਤੋਂ 3 ਗਲੀਆਂ ਛੱਡ ਕੇ ਹੈਗਾ। ਵਿਚ ਹਾਊਸ ਵੁੱਡ ਯੂ ਸਜੈਸਟ ਯੂਅਰ ਪੇਰੈਂਟਸ ਸ਼ੁੱਡ ਬਾਏ, ਤੁਸੀਂ ਕੀ ਸਲਾਹ ਦੇਵੋਗੇ ਕਿ ਤੁਹਾਡੇ ਮਾਪਿਆਂ ਨੂੰ ਕਿਹੜਾ ਘਰ ਖਰੀਦਣਾ ਚਾਹੀਦਾ ਹੈ? ਐਕਸਪਲੇਨ ਯੂਅਰ ਆਨਸਰ, ਆਪਣੇ ਆਨਸਰ ਨੂੰ, ਜਵਾਬ ਨੂੰ ਐਕਸਪਲੇਨ ਕਰੋ। ਹੁਣ ਬੱਚੋ ਦੇਖੋ, ਤੁਸੀਂ ਇਹ ਲੈਸਨ ਪੜ੍ਹਿਆ, ਇਹ ਲੈਸਨ ਪੜ੍ਹ ਕੇ ਤੁਹਾਨੂੰ ਗਿਆਨ ਮਿਲਿਆ ਸਾਊਂਡ ਬਾਰੇ, ਨੋਇਜ਼ ਪੋਲਿਊਸ਼ਨ ਬਾਰੇ, ਈਅਰ ਡਰਮ ਬਾਰੇ, ਹੈ ਨਾ, ਤੁਹਾਨੂੰ ਪਤਾ ਲੱਗਿਆ, ਹੁਣ ਤੁਹਾਨੂੰ ਗਿਆਨ ਹੋ ਗਿਆ। ਹੋ ਸਕਦਾ ਤੁਹਾਡੇ ਮਾਪਿਆਂ ਨੂੰ ਨਾ ਪਤਾ ਹੋਵੇ ਗੱਲਾਂ ਦਾ, ਉਹ ਨਾ ਸਕੂਲ ਜਾਣ ਦਾ ਮੌਕਾ ਮਿਲਿਆ ਹੋਵੇ, ਜਾਂ ਉਹਨਾਂ ਨੇ ਆਪਣੇ ਟਾਈਮ 'ਚ ਇਹ ਗੱਲ ਧਿਆਨ ਨਾਲ ਨਾ ਪੜ੍ਹੀ ਹੋਵੇ, ਅਤੇ ਹੁਣ ਤੁਸੀਂ ਸਿਆਣੇ ਹੋ ਗਏ ਹੋ ਅਤੇ ਤੁਸੀਂ ਵੀ ਆਪਣੇ ਮਾਪਿਆਂ ਨੂੰ ਚੰਗੀਆਂ ਸਲਾਹਾਂ ਦੇ ਸਕਦੇ ਹੋ। ਜੋ ਤੁਸੀਂ ਪੜ੍ਹਦੇ ਹੋ, ਚੰਗੀਆਂ ਗੱਲਾਂ, ਜੋ ਗਿਆਨ ਦੀਆਂ ਗੱਲਾਂ ਨੇ, ਅਤੇ ਤੁਸੀਂ ਦੇਖਦੇ ਹੋ ਵੀ ਇਹਦੇ ਅਨੁਕੂਲ ਘਰ 'ਚ ਕੰਮ ਨਹੀਂ ਹੋ ਰਿਹਾ, ਅਤੇ ਤੁਸੀਂ ਆਪਣੇ ਮਾਪਿਆਂ ਨਾਲ ਇਹ ਗੱਲਾਂ ਸ਼ੇਅਰ ਕਰ ਸਕਦੇ ਹੋ, ਠੀਕ ਹੈ। ਹੁਣ ਦੇਖੋ ਕਿੰਨਾ ਵਧੀਆ ਸਵਾਲ ਹੈਗਾ ਵੀ ਤੁਹਾਡੇ ਮਾਪਿਆਂ ਨੇ ਘਰ ਖਰੀਦਣਾ। ਉਹ ਆਮ ਬੰਦਾ ਤਾਂ ਇਹੀ ਕਹੇਗਾ ਵੀ ਯਾਰ ਸੜਕ ਦੇ ਕਿਨਾਰੇ ਘਰ ਲੈਂਦੇ ਹਾਂ, ਇੱਥੇ ਦੁਕਾਨਾਂ ਵੀ ਲੱਗ ਗਏ ਨੇ, ਬੱਸ ਸਟਾਪ ਵੀ ਲੱਗ ਗਏ ਵੇ, ਤੁਰਨਾ ਨਹੀਂ ਪਏਗਾ, ਫਟਾਫਟ ਕੰਮ ਹੋ ਜਾਏਗਾ। ਪਰ ਇਹ ਫੈਸਲਾ ਕਿੰਨਾ ਗਲਤ ਹੋਏਗਾ। ਤੁਸੀਂ ਦੇਖੋ ਹੁਣ ਜੋ ਚੈਪਟਰ ਪੜ੍ਹਿਆ ਉਹਦੇ ਆਧਾਰ 'ਤੇ ਕਹਿੰਦੇ ਤੁਸੀਂ ਕੀ ਸਲਾਹ ਦੇਵੋਗੇ। ਹੁਣ ਮੈਂ ਜਵਾਬ ਦਿੱਤਾ ਹੈ, ਆਈ ਵੁੱਡ ਪ੍ਰੈਫਰ ਦਾ ਹਾਊਸ ਵਿਚ ਇਜ਼ 3 ਲੇਨਸ ਅਵੇ ਫਰੋਮ ਦੀ ਰੋਡ ਸਾਈਡ। ਮੈਂ ਉਸ ਘਰ ਨੂੰ ਤਰਜੀਹ ਦੇਵਾਂਗਾ ਜਿਹੜਾ ਘਰ ਰੋਡ ਸਾਈਡ ਤੋਂ, ਮੇਨ ਰੋਡ ਤੋਂ 3 ਗਲੀਆਂ ਪਰੇ ਕਰਕੇ ਹੈਗਾ। ਕਿਉਂ? ਬਿਕੋਜ਼ ਬੀਇੰਗ ਅਵੇ ਫਰੋਮ ਦੀ ਰੋਡ ਸਾਈਡ, ਕਿਉਂਕਿ ਸੜਕ ਤੋਂ ਦੂਰ ਹੋਣ ਕਰਕੇ ਇਟ ਵੁੱਡ ਹੈਵ ਲੈਸ ਐਕਸਪੋਜਰ ਟੂ ਨੋਇਜ਼ ਪੋਲਿਊਸ਼ਨ, ਇਹ ਸ਼ੋਰ ਪ੍ਰਦੂਸ਼ਣ ਦਾ ਘੱਟ ਸ਼ਿਕਾਰ ਹੋਏਗਾ ਜਿਹੜਾ ਘਰ 3 ਗਲੀਆਂ ਪਰੇ ਕਰਕੇ ਹੋਏਗਾ। ਕਾਜ਼ਡ ਬਾਈ ਟ੍ਰੈਫਿਕ ਔਨ ਦੀ ਰੋਡ ਸਾਈਡ, ਸੜਕ ਦੇ ਉੱਤੇ ਜਿਹੜੇ ਵਾਹਨਾਂ ਦੀ ਆਵਾਜਾਈ ਹੈ ਉਹਦੇ ਕਰਕੇ ਜਿਹੜਾ ਰੌਲਾ ਗੌਲਾ ਪੈ ਰਿਹਾ ਹੈ, ਉਹਦੇ ਕਰਕੇ ਜਿਹੜਾ ਘਰ ਸੜਕ ਦੇ ਕਿਨਾਰੇ ਹੋਏਗਾ ਉਹ ਸ਼ੋਰ ਪ੍ਰਦੂਸ਼ਣ ਦਾ ਬੜੀ ਵੱਡੀ ਪੱਧਰ 'ਤੇ ਸ਼ਿਕਾਰ ਹੋਏਗਾ, ਅਤੇ ਜਿਹੜਾ ਘਰ 3 ਗਲੀਆਂ ਪਰੇ ਹੈਗਾ ਉਹ ਇਸ ਮੁਸੀਬਤ ਤੋਂ ਮੁਕਤ ਰਹੇਗਾ ਅਤੇ ਸਾਡੀ ਸਿਹਤ ਵਧੀਆ ਰਹੇਗੀ। ਅਤੇ ਬਹਾਨੇ ਨਾਲ ਮੈਨੂੰ ਤੁਰਨਾ ਵੀ ਪਏਗਾ, ਮੇਰੀ ਸੈਰ ਵੀ ਹੋ ਜਾਏਗੀ। ਜੇ ਮੈਨੂੰ ਸੜਕ 'ਤੇ ਬੱਸ ਸਟਾਪ 'ਤੇ ਜਾਣਾ ਹੈ ਜਾਂ ਮੈਟਰੋ 'ਤੇ ਜਾਣਾ ਹੈ ਅਤੇ ਮੈਂ ਕੀ ਕਰਾਂਗਾ, ਮੈਨੂੰ ਤੁਰ ਕੇ ਜਾਣਾ ਪਏਗਾ, ਅਤੇ ਬਹਾਨੇ ਨਾਲ ਮੇਰੀ ਸੈਰ ਹੋ ਜਾਏਗੀ
ਤੇ ਨਾਲੇ ਪੁੰਨ ਵਾਲੇ ਫਲੀਆਂ, ਇੱਕ ਤੇ ਨੋਇਸ ਪੋਲਿਊਸ਼ਨ ਵੀ ਘਟ ਗਿਆ ਤੇ ਬਹਾਨੇ ਨਾਲ ਮੇਰੀ ਸੈਰ ਵੀ ਹੋ ਗਈ, ਸਾਡੀ ਸੈਰ ਵੀ ਹੋ ਗਈ ਘਰ ਦੇ ਮੈਂਬਰਾਂ ਦੀ। ਸੋ ਇਸ ਕਰਕੇ ਸਾਨੂੰ ਕਦੀ ਵੀ ਇਹ ਜਿਹੜੇ ਕੰਮ ਫੈਸਲੇ ਕਰਨੇ ਚਾਹੀਦੇ ਨੇ ਬੱਚਿਓ, ਇਹ ਆਪਣੀ ਵਿਵੇਕ ਬੁੱਧੀ ਨਾਲ ਕਰਨੇ ਚਾਹੀਦੇ ਨੇ। ਤੇ ਵਿਵੇਕ ਬੁੱਧੀ ਕਿੱਦਾਂ ਆਉਂਦੀ ਹੈ? ਗੁਰਬਾਣੀ ਪੜ੍ਹ ਕੇ ਆਉਂਦੀ ਹੈ, ਗਿਆਨ ਦੀਆਂ ਗੱਲਾਂ ਪੜ੍ਹ ਕੇ ਆਉਂਦੀ ਹੈ। ਜਦੋਂ ਅਸੀਂ ਗੱਲ ਨੂੰ ਸੋਚਦੇ ਹਾਂ, ਵਿਚਾਰਦੇ ਹਾਂ, ਸਮਝਦੇ ਹਾਂ ਤੇ ਤੱਥਾਂ ਨੂੰ ਵਾਚਦੇ ਹਾਂ, ਤਾਂ ਜੋ ਗਿਆਨ ਵਾਚਦੇ ਹਾਂ ਤੇ ਉਹਦੇ ਨਾਲ ਸਾਨੂੰ ਸਹੀ ਫੈਸਲੇ ਲੈਣ ਵਿੱਚ ਸਹਾਇਤਾ ਮਿਲਦੀ ਹੈ। ਠੀਕ ਹੈ, ਆਓ ਅੱਗੇ ਚਲੀਏ। ਕੁਐਸਚਨ ਨੰਬਰ 12, ਸਕੈਚ ਲਿਰਿੰਕਸ ਐਂਡ ਐਕਸਪਲੇਨ ਇਟਸ ਫੰਕਸ਼ਨ ਇਨ ਯੂਰ ਓਨ ਵਰਡਸ। ਅਰਥਾਤ ਲਿਰਿੰਕਸ ਜਿਹਨੂੰ ਵੌਇਸ ਬਾਕਸ ਕਹਿੰਦੇ ਨੇ, ਉਹਦਾ ਸਕੈਚ ਡਰਾ ਕਰੋ, ਉਹਦੀ ਡਰਾਇੰਗ ਬਣਾਓ ਅਤੇ ਉਹਦਾ ਕੀ ਕੰਮ ਹੈ ਉਹਨੂੰ ਆਪਣੇ ਸ਼ਬਦਾਂ ਵਿੱਚ ਲਿਖੋ। ਠੀਕ ਹੈ, ਆਓ ਦੇਖੀਏ ਹੁਣ। ਲਿਰਿੰਕਸ ਇਜ਼ ਲੋਕੇਟਿਡ ਐਟ ਦੀ ਅਪਰ ਐਂਡ ਆਫ ਦੀ ਟਰੈਕੀਆ। ਟਰੈਕੀਆ ਹੁੰਦਾ ਵਿੰਡ ਪਾਈਪ, ਜਿਵੇਂ ਸਾਹ ਦੀ ਨਲੀ। ਠੀਕ ਹੈ ਬੱਚਿਓ, ਸੋ ਡਾਕਟਰੀ ਭਾਸ਼ਾ ਵਿੱਚ ਇਹਨੂੰ ਟਰੈਕੀਆ ਕਿਹਾ ਜਾਂਦਾ ਹੈ। ਤੇ ਲਿਰਿੰਕਸ ਵੀ ਜਿਹੜਾ ਸ਼ਬਦ ਹੈ ਇਹ ਡਾਕਟਰੀ ਭਾਸ਼ਾ ਦਾ ਹੀ ਹੈ। ਇਹਨੂੰ ਆਮ ਬੋਲੀ 'ਚ ਕਿਹਾ ਜਾਂਦਾ ਵੌਇਸ ਬਾਕਸ। ਇਟ ਇਜ਼ ਆਲਸੋ ਨੋਨ ਐਜ਼ ਵੌਇਸ ਬਾਕਸ। ਜਿੱਦਾਂ ਅਸੀਂ ਲਿਰਿੰਕਸ ਨੂੰ ਵੌਇਸ ਬਾਕਸ ਕਹਿੰਦੇ ਹਾਂ, ਟਰੈਕੀਆ ਨੂੰ ਵਿੰਡ ਪਾਈਪ ਕਹਿ ਦਿੰਦੇ ਹਾਂ। ਠੀਕ ਹੈ, ਹਵਾ ਦੀ ਨਲੀ ਜਿਹਦੇ ਰਾਹੀਂ ਅਸੀਂ ਸਾਹ ਲੈਂਦੇ ਹਾਂ। ਤੇ ਵੌਇਸ ਬਾਕਸ ਜਦੋਂ ਸਾਡੀ ਆਵਾਜ਼ ਬਾਹਰ ਆਉਂਦੀ ਹੈ, ਜਿਹਨੂੰ ਲਿਰਿੰਕਸ ਕਹਿੰਦੇ ਨੇ। ਇਟ ਹੈਜ਼ ਟੂ ਇਲਾਸਟਿਕ, ਇਲਾਸਟਿਕ ਮੈਨੇ ਜੋ ਖਿੱਚ ਕੇ ਲੰਬੀ ਕੀਤੀ ਜਾ ਸਕਦੀ ਹੈ, ਛੋਟੀ ਕੀਤੀ ਜਾ ਸਕਦੀ ਹੈ, ਇਲਾਸਟਿਕ ਰਬੜ ਵਾਂਗੂ ਹੁੰਦੀ ਹੈ। ਵੋਕਲ ਕਾਰਡਸ ਸਟ੍ਰੈਚਡ ਅਕ੍ਰੋਸ ਇਟ। ਇਹ ਵੌਇਸ ਬਾਕਸ ਦੇ ਵਿੱਚ ਦੋ ਜਿਹੜੀਆਂ ਵੋਕਲ ਕਾਰਡਸ ਹੁੰਦੀਆਂ ਨੇ। ਠੀਕ ਹੈ, ਦੀ ਵੋਕਲ ਕਾਰਡਸ ਹੈਵ ਅ ਨੈਰੋ ਸਲਿਟ ਬਿਟਵੀਨ ਦੈਮ। ਤੇ ਉਹਨਾਂ ਦੇ ਵਿੱਚ ਇੱਕ ਪਤਲੀ ਜੀ ਝਰੀ ਹੁੰਦੀ ਹੈ, ਦਰਾਜ਼ ਹੁੰਦੀ ਹੈ, ਦਰਾੜ ਹੁੰਦੀ ਹੈ। ਠੀਕ ਹੈ, ਫॉर ਦੀ ਪੈਸੇਜ ਆਫ ਏਅਰ, ਜਿਹਦੇ ਰਾਹੀਂ ਹਵਾ ਆ ਜਾ ਸਕਦੀ ਹੈ। ਵੈਨ ਦੀ ਲੰਗਸ ਫੋਰਸ ਏਅਰ ਥਰੂ ਦੀ ਸਲਿਟ, ਸਲਿਟ ਮੈਨੇ ਝਰੀ, ਲੰਗਸ ਮੈਨੇ ਫੇਫੜੇ, ਜਦੋਂ ਸਾਡੇ ਫੇਫੜੇ ਅੰਦਰੋਂ ਦੀ ਹਵਾ ਬਾਹਰ ਸਿੱਟਦੇ ਨੇ ਇਸ ਝਰੀ ਰਾਹੀਂ, ਥਰੂ ਦਾ ਸਲਿਟ, ਦੀ ਵੋਕਲ ਕਾਰਡਸ ਵਾਈਬਰੇਟ। ਉਹ ਹਵਾ ਜਿਹੜੀ ਹੈ ਉਹ ਵੋਕਲ ਕਾਰਡਸ ਨੂੰ ਛੂਹ ਕੇ ਜਾਂਦੀ ਹੈ ਤੇ ਵੋਕਲ ਕਾਰਡਸ ਕੀ ਕਰਦੇ, ਫਿਰ ਹਵਾ ਦੇ ਨਾਲ ਵਾਈਬਰੇਟ ਕਰਦੀਆਂ। ਠੀਕ ਹੈ, ਤੇ ਜਦੋਂ ਚੀਜ਼ ਵਾਈਬਰੇਟ ਕਰਦੀ ਹੈ ਸਾਊਂਡ ਪ੍ਰੋਡਿਊਸ ਹੁੰਦੀ ਹੈ, ਦਸ ਪ੍ਰੋਡਿਊਸਿੰਗ ਸਾਊਂਡ, ਉਹਨਾਂ ਆਵਾਜ਼ ਨਿਕਲਦੀ ਹੈ। ਮਸਲਸ ਅਟੈਚ ਟੂ ਦੀ ਕਾਰਡਸ, ਇਹ ਜਿਹੜੇ ਕਾਰਡਸ ਨੇ ਵੋਕਲ ਕਾਰਡਸ, ਇਹਨਾਂ ਨਾਲ ਸਾਡੇ ਪੱਠੇ ਵੀ ਜੁੜੇ ਹੋਏ ਨੇ, ਮਸਲਸ ਜਿਹੜੀ ਕੰਮ ਕਰਦੀਆਂ। ਦੇ ਕੈਨ ਲੂਜ਼ਨ ਔਰ ਟਾਈਟਨ ਦੈਮ। ਇਹ ਜਿਹੜੇ ਮਸਲਸ ਨੇ ਇਹ ਕਾਰਡਸ ਨੂੰ ਛੋਟਾ ਵੱਡਾ ਵੀ ਕਰ ਸਕਦੀਆਂ ਨੇ, ਟਾਈਟ ਵੀ ਕਰ ਸਕਦੀਆਂ, ਢਿੱਲਾ ਵੀ ਕਰ ਸਕਦੀਆਂ। ਚੇਂਜਿੰਗ ਦੀ ਟਾਈਪ ਔਰ ਕੁਆਲਿਟੀ ਆਫ ਵੌਇਸ, ਇਹਦੇ ਨਾਲ ਸਾਡੀ ਆਵਾਜ਼ ਦੀ ਟੋਨ, ਆਵਾਜ਼ ਦੀ ਪਿਚ, ਆਵਾਜ਼ ਦੀ ਟਿੰਬਰ, ਆਵਾਜ਼ ਉੱਚੀ ਨੀਵੀਂ ਜਿਹੜੀ ਹੈ ਜੋ ਵੀ ਹੈ ਉਹਦਾ ਰੂਪ ਬਦਲ ਜਾਂਦਾ ਹੈ। ਠੀਕ ਹੈ, ਆਓ ਅੱਗੇ ਚਲੀਏ। ਸੋ ਇਹ ਬੱਚਿਓ ਹੈਗਾ ਕਰਟਸੀ NCERT। ਮੈਂ ਇੱਥੇ ਲਿਖਣਾ ਭੁੱਲ ਗਿਆ, ਕਰਟਸੀ NCERT ਹੈ ਤੁਹਾਡੀ। NCERT ਜਿਹੜੀ ਕਿਤਾਬ ਹੈਗੀ ਹੈ ਸਾਇੰਸ ਦੀ, ਉਹਦੇ 'ਚ ਮੈਂ ਫੋਟੋ ਲਈ ਹੈ ਤੇ ਮੈਂ ਇੱਥੇ ਲਾ ਦਿੱਤੀ ਹੈ। ਤੇ ਇਹ ਵੋਕਲ ਕਾਰਡਸ ਨੇ, ਦੇਖੋ ਇਹ ਇੱਕ ਹੈ ਤੇ ਇੱਕ ਹੈ, ਇਹ ਵੋਕਲ ਕਾਰਡਸ ਨੇ। ਇਹ ਹੈਗਾ ਜਿਹੜਾ ਚਿੱਟਾ ਜਿਹਾ ਵਿੱਚ ਨਜ਼ਰ ਆ ਰਿਹਾ ਲਾਈਟ ਕਲਰ 'ਚ, ਹੈਗਾ ਟਰੈਕੀਆ, ਵਿੰਡ ਪਾਈਪ। ਇਹ 'ਚੋਂ ਜਿਹੜੇ ਥੱਲਿਓਂ ਦੀ, ਇਹਦੇ ਥੱਲਿਓਂ ਜਿਹਦੇ ਇਹ ਮਤਲਬ ਸਾਡਾ ਮੂੰਹ ਹੈ ਨਾ ਨਜ਼ਰ ਆ ਰਿਹਾ ਅੰਦਰ, ਇਹ ਮੂੰਹ ਦਾ ਅੰਦਰਲਾ ਹਿੱਸਾ, ਗਲੇ ਦਾ ਅੰਦਰਲਾ ਹਿੱਸਾ ਵੌਇਸ ਬਾਕਸ ਹੈਗਾ, ਲਿਰਿੰਕਸ ਹੈਗਾ। ਸੋ ਜਦੋਂ ਫੇਫੜਿਆਂ 'ਚੋਂ ਹਵਾ ਇੱਧਰੋਂ ਬਾਹਰ ਆਈ ਤੇ ਇਹ ਜਿਹੜੇ ਦੋ ਹੈਗੇ ਨੇ ਵੋਕਲ ਕਾਰਡਸ, ਇਹ ਵਾਈਬਰੇਟ ਕਰਦੇ ਨੇ। ਤੇ ਇਹ ਜਿਹੜੇ ਵਾਈਬਰੇਟ ਕਰਦੇ ਨੇ ਹਵਾ ਕਰਕੇ ਤੇ ਫਿਰ ਆਵਾਜ਼ ਬਾਹਰ ਆਉਂਦੀ ਹੈ। ਤੇ ਇਸ ਡਾਇਗਰਾਮ ਦੀ ਬੱਚਿਓ ਤੁਸੀਂ ਚੰਗੀ ਤਰ੍ਹਾਂ ਪ੍ਰੈਕਟਿਸ ਕਰ ਲੈਣੀ ਹੈ। ਇਸ ਡਾਇਗਰਾਮ ਨੂੰ ਤੁਸੀਂ ਬਾਰ-ਬਾਰ ਬਣਾਓ, ਅਲੱਗ-ਅਲੱਗ ਮੌਕਿਆਂ 'ਤੇ ਬਣਾਓ, ਤਾਂ ਕਿ ਤੁਸੀਂ ਘੱਟ ਤੋਂ ਘੱਟ ਸਮੇਂ 'ਚ ਫਟਾਫਟ ਇਹਨੂੰ ਡਾਇਗਰਾਮ ਨੂੰ ਬਣਾ ਸਕੋ। ਕਿਉਂਕਿ ਜੇ ਤੁਸੀਂ ਇਹਨੂੰ ਡਾਇਗਰਾਮ ਨੂੰ ਬਣਾਉਣ ਨੂੰ ਬਹੁਤ ਟਾਈਮ ਲੱਗਦਾ ਤੇ ਤੁਹਾਡਾ ਫਿਰ ਪੇਪਰਾਂ ਵਿੱਚ ਕੀਮਤੀ ਸਮਾਂ ਜ਼ਾਇਆ ਜਾਏਗਾ। ਤੇ ਜਿੱਦਾਂ ਅਸੀਂ ਕਹਿੰਦੇ ਹਾਂ ਮੁਹਾਵਰਾ ਹੈ ਕਿ ਪ੍ਰੈਕਟਿਸ ਮੇਕਸ ਅ ਮੈਨ ਪਰਫੈਕਟ। ਸੋ ਜਿੰਨੀ ਵਾਰ ਤੁਸੀਂ ਇਹਨਾਂ ਨੂੰ ਸਕੈਚ ਨੂੰ ਬਣਾਓਗੇ ਉਨੀ ਤੁਹਾਡੀ ਬਣਾਉਣ ਦੀ ਕਲਾ ਔਰ ਸਪੀਡ ਜਿਹੜੀ ਹੈ, ਸਫਾਈ ਹੈ, ਉਹ ਸੁਧਰ ਜਾਏਗੀ। ਉਹਨਾਂ ਤੁਹਾਡਾ ਫਿਰ ਫਟਾਫਟ ਤੁਸੀਂ ਇਹ ਬਣਾਉਣਾ ਸ਼ੁਰੂ ਕਰ ਦੋਗੇ। ਤੇ ਇਹਦਾ ਤਰੀਕਾ ਹੈ ਕਿ ਆਏ ਦਿਨ ਮਤਲਬ ਕਿ ਹਰ ਹਫਤੇ 10 ਦਿਨ ਬਾਅਦ ਤੁਸੀਂ ਡਾਇਗਰਾਮ ਬਣਾ ਲਿਆ ਕਰੋ। ਤੁਹਾਡੇ ਕਿੰਨੇ ਸਾਰੇ ਡਾਇਗਰਾਮ ਨੇ, ਤੁਸੀਂ ਉਹਦੀ ਇੱਕ ਲਿਸਟ ਬਣਾ ਲਓ। ਠੀਕ ਹੈ ਨਾ, ਤੇ ਉਹਨਾਂ ਨੂੰ ਬਾਰ-ਬਾਰ ਆਏ ਦਿਨ ਰੋਜ਼ ਇੱਕ ਅੱਧਾ ਡਾਇਗਰਾਮ ਅੱਗੇ ਪਿੱਛੇ ਕਰਕੇ ਤੁਸੀਂ ਬਣਾਉਂਦੇ ਰਿਹਾ ਕਰੋ। ਉਹਨਾਂ ਫਿਰ ਤੁਹਾਡਾ ਇਹ ਸੁਭਾਅ ਬਣ ਜਾਏਗਾ। ਕੋਈ ਵੀ ਪੇਪਰ ਖਾਲੀ ਲੈ ਕੇ, ਰਫ ਪੇਪਰ ਲੈ ਕੇ, ਅਖਬਾਰ ਦਾ ਪੇਪਰ ਲੈ ਕੇ, ਕੋਈ ਪੈਂਫਲੇਟ ਆਉਂਦੇ ਨੇ ਉਹਦੀ ਬੈਕ ਸਾਈਡ ਲੈ ਕੇ ਚੁੱਪ ਕਰਕੇ ਬੈਠੇ ਤੇ ਤੁਸੀਂ ਡਾਇਗਰਾਮ ਬਣਾ ਕੇ ਆਪਣੀ ਪ੍ਰੈਕਟਿਸ ਕਰ ਲਈ। ਸੋ ਇਹ ਤਰੀਕਾ ਜ਼ਰੂਰ ਹੈਗਾ, ਇਹਨੂੰ ਤੁਸੀਂ ਜ਼ਰੂਰ ਕਰਦੇ ਰਹਿਣਾ। ਠੀਕ ਹੈ, ਆਓ ਅੱਗੇ ਚਲੀਏ। ਓਕੇ, ਕੁਐਸਚਨ ਨੰਬਰ 13, ਲਾਸਟ ਕੁਐਸਚਨ ਆਫ ਦਿਸ ਐਕਸਰਸਾਈਜ਼। ਲਾਈਟਨਿੰਗ ਐਂਡ ਥੰਡਰ। ਲਾਈਟਨਿੰਗ ਮੈਨੇ ਬਿਜਲੀ ਦਾ ਲਿਸ਼ਕਣਾ, ਥੰਡਰ ਮੈਨੇ ਬਿਜਲੀ ਦਾ ਕੜਕਣਾ। ਟੇਕ ਪਲੇਸ ਇਨ ਦਾ ਸਕਾਈ ਐਟ ਦੀ ਸੇਮ ਟਾਈਮ। ਆਕਾਸ਼ ਦੇ ਵਿੱਚ ਇੱਕੋ ਸਮੇਂ 'ਤੇ ਐਂਡ ਐਟ ਦਾ ਸੇਮ ਡਿਸਟੈਂਸ ਫਰੋਮ ਅਸ। ਸਾਡੇ ਤੋਂ ਇੱਕੋ ਦੂਰੀ 'ਤੇ ਇੱਕੋ ਸਮੇਂ 'ਤੇ ਬਿਜਲੀ ਲਿਸ਼ਕਦੀ ਵੀ ਹੈ ਤੇ ਬਿਜਲੀ ਕੜਕਦੀ ਵੀ ਹੈ। ਠੀਕ ਹੈ, ਆਕਾਸ਼ ਦੇ ਵਿੱਚ। ਲਾਈਟਨਿੰਗ ਇਜ਼ ਸੀਨ ਅਰਲੀਅਰ। ਅਸੀਂ ਦੇਖਦੇ ਹਾਂ ਜਿਹੜੀ ਚਮਕ ਹੈਗੀ ਉਹ ਸਾਨੂੰ ਪਹਿਲੇ ਨਜ਼ਰ ਆ ਜਾਂਦੀ ਹੈ। ਐਂਡ ਥੰਡਰ ਇਜ਼ ਹਰਡ ਲੇਟਰ। ਪਰ ਜਿਹੜੀ ਕੜਕ ਹੈਗੀ ਹੈ ਉਹਦੀ
ਬਿਜਲੀ ਦੀ ਕੜਕ ਹੈਗੀ ਉਹ ਸਾਨੂੰ ਥੋੜ੍ਹੀ ਦੇਰ ਬਾਅਦ ਸੁਣਦੀ ਹੈ। ਤੁਸੀਂ ਕਦੀ ਨੋਟ ਕੀਤਾ ਹੋਏਗਾ ਹਮੇਸ਼ਾ ਜਦੋਂ ਮੀਂਹ ਦਾ ਸੀਜ਼ਨ ਹੈ, ਅੱਜ ਕੱਲ੍ਹ ਮੀਂਹ ਦਾ ਸੀਜ਼ਨ ਆ ਰਿਹਾ, ਤੁਸੀਂ ਦੇਖਿਓ ਬਿਜਲੀ ਤੁਹਾਨੂੰ ਲਿਸ਼ਕਦੀ ਪਹਿਲਾਂ ਨਜ਼ਰ ਆਏਗੀ ਤੇ ਕੁਛ ਦੇਰ ਬਾਅਦ 2.5-3 ਸਕਿੰਟ ਬਾਅਦ ਤੁਹਾਨੂੰ ਉਹਦੀ ਕੜਕ ਸੁਣੇਗੀ। ਕਹਿੰਦੇ ਇਦਾਂ ਕਿਉਂ? ਕੈਨ ਯੂ ਐਕਸਪਲੇਨ ਵਾਈ? ਸੋ ਇਹਦਾ ਜਵਾਬ ਹੈ ਲਾਈਟ ਟਰੈਵਲਸ ਐਟ ਦੀ ਸਪੀਡ ਆਫ 3 × 10⁻⁸ ਮੀਟਰਸ ਪਰ ਸੈਕਿੰਡ ਇਨ ਏਅਰ। ਜਿਹੜੀ ਰੋਸ਼ਨੀ ਹੈ ਉਹਦੀ ਹਵਾ ਦੇ ਵਿੱਚ ਸਪੀਡ ਹੈਗੀ 3 × 10⁻⁸ ਮੀਟਰਸ ਪਰ ਸੈਕਿੰਡ। ਜਿਵੇਂ ਬੱਚੋ ਇਹ ਤਾਂ 8 ਤੋਂ 3 0 ਕੱਢ ਲਵਾਂ ਤੇ 5 0 ਰਹਿ ਜਾਣਗੀਆਂ, ਤੇ 3 0 ਦਾ ਮਤਲਬ ਕਿਲੋ, ਤੇ ਇੱਥੇ km ਆ ਜਾਏ ਕਿਲੋਮੀਟਰ ਹੋ ਜਾਏਗਾ, ਤੇ 5 0 ਦਾ ਮਤਲਬ ਲੱਖ, ਅਰਥਾਤ 3 ਲੱਖ ਕਿਲੋਮੀਟਰ ਇੱਕ ਸਕਿੰਟ ਵਿੱਚ। ਤੁਸੀਂ ਕਲਪਨਾ ਕਰੋ ਜਿਹੜੀ ਟ੍ਰੇਨ ਚੱਲਦੀ ਹੈ ਉਹ 80-90 ਕਿਲੋਮੀਟਰ 100 ਕਿਲੋਮੀਟਰ, ਜੇ 250-300 ਮੀਟਰ ਵਾਲੀ ਕਿਲੋਮੀਟਰ ਪ੍ਰਤੀ ਘੰਟਾ ਦੀ ਗੱਲ ਹੋਏ ਤੇ ਉਹ ਕਹਿੰਦੇ ਅਸੀਂ ਬੜੀ ਤੇਜ਼ ਗੱਡੀ ਹੈ, ਬਹੁਤ ਤੇਜ਼ ਫਾਸਟ ਹੈਗੀ ਹੈ। ਪਰ ਹੈ ਕਿ 3 ਲੱਖ ਕਿਲੋਮੀਟਰ ਇੱਕ ਸੈਕਿੰਡ, 3 ਲੱਖ kilometers in 1 second, that is the speed of light. Mind boggling figure, try to imagine it. ठीक है ना, यदि कल्पना करनी भी बड़ी मुश्किल है। ठीक है, while sound travels at 343 मीटर पर सेकंड, अपने कन्ने प्लेन जड़े तो स्पीड सुपरसोनिक जड़े है ने स्पीड जड़े जैट है ने वो इस तो ज़्यादा तेज चलते हैं। सो 343 मीटर पर सेकंड हैगी है साउंड की स्पीड। हुण तुसीं अंदाज़ा लगा लो, जे मैं इत्थे 343 है ना, तो 300 कर दूँ, 2 0 इत्थों लै लवां, ठीक है, तो इत्थे रहनी 6 0 रह जानियां। ਇਹਦਾ मतलब कि ਆਲਮੋਸਟ ਲਾਗੇ ਛਾਗੇ 10 ਲੱਖ ਗੁਣਾ ज़्यादा तेज है ਜਿਹੜੀ ਲਾਈਟ ਦੀ ਸਪੀਡ ਹੈ ਹਵਾ ਨਾਲੋਂ, 10 ਲੱਖ ਤੋਂ ਥੋੜੀ ਘੱਟ, 10 ਲੱਖ ਟਾਈਮਸ। ਐਜ਼ ਅ ਰਿਜ਼ਲਟ ਇਹਦੇ ਨਤੀਜੇ ਵਜੋਂ ਲਾਈਟ ਰੀਚਿਜ਼ ਅਸ ਇੰਸਟੈਂਟਲੀ ਅਲਾਉਇੰਗ ਅਸ ਟੂ ਸੀ ਦਾ ਲਾਈਟਨਿੰਗ ਇਮੀਡੀਏਟਲੀ। ਕਿਉਂਕਿ ਜਿਹੜੇ ਬੱਦਲ ਗਰਜਦੇ ਨੇ ਬੱਚੋ ਕਿੰਨੀ ਉੱਚੀ ਗਰਜਦੇ ਨੇ, 800 ਮੀਟਰ, 900 ਮੀਟਰ, 1 ਕਿਲੋਮੀਟਰ, 2.5 ਕਿਲੋਮੀਟਰ, 3 ਕਿਲੋਮੀਟਰ, ਇੰਨਾ ਕੀ ਡਿਸਟੈਂਸ ਹੈ ਨਾ ਸਾਡਾ। ਜਿਹੜਾ ਟ੍ਰੋਪੋਸਫੀਅਰ ਦੇ ਵਿੱਚ ਸਾਰੀ ਐਕਟੀਵਿਟੀ ਹੁੰਦੀ ਹੈ, ਇਹ ਬੱਦਲ ਜਿਹੜੇ ਗਰਜਦੇ ਨੇ ਬਹੁਤ ਉੱਚੇ ਨਹੀਂ ਹੈਗੇ, ਠੀਕ ਹੈ, ਇਹ ਨੇੜੇ ਨੇੜੇ ਹੀ ਹੈਗੇ ਨੇ। ਸੋ ਕੀ ਹੁੰਦਾ ਕਿ ਉਹ ਲਾਈਟ ਤੇ ਜਦ ਜਿਹੜੀ ਲਾਈਟ 3 ਲੱਖ ਕਿਲੋਮੀਟਰ ਇੱਕ ਸੈਕਿੰਡ ਵਿੱਚ ਆ ਜਾਂਦੀ ਹੈ ਤੇ ਇਹਦੇ ਡਿਸਟੈਂਸ ਕੁਝ ਵੀ ਨਹੀਂ ਹੈਗਾ, ਮਸੀਂ 1 ਕਿਲੋਮੀਟਰ ਹੈਗਾ, 1.5-2 ਕਿਲੋਮੀਟਰ ਹੈਗਾ, ਤੇ ਫਟ ਲਾਈਟ ਸਾਨੂੰ ਨਾਲ ਦੇ ਨਾਲ ਨਜ਼ਰ ਆ ਜਾਂਦੀ ਹੈ, ਫਟ ਪਹੁੰਚ ਜਾਂਦੀ ਹੈ। ਜਿੱਦਾਂ ਹੀ ਬਿਜਲੀ ਚਮਕੀ ਸਾਨੂੰ ਨਜ਼ਰ ਆ ਗਈ, ਵੀ ਸੀ ਦਾ ਲਾਈਟ ਇਮੀਡੀਏਟਲੀ। ਪਰ ਜੇ 1 ਕਿਲੋਮੀਟਰ ਵੀ ਉੱਤੇ ਬੱਦਲ ਗਰਜੇ, ਮੰਨ ਲਓ 1 ਕਿਲੋਮੀਟਰ ਵੀ ਗਰਜੇ, ਤੇ 343 × 3 ਜਿਹੜੇ ਕਰੋਗੇ ਤੇ ਇਹ 1000 ਮੀਟਰ ਤੋਂ ਥੋੜਾ ਉੱਪਰ ਜਾਏਗਾ। ਮਤਲਬ ਕਿ 1 ਕਿਲੋਮੀਟਰ ਲਈ 3 ਸੈਕਿੰਡ ਚਾਹੀਦੇ ਨੇ, 1 ਕਿਲੋਮੀਟਰ ਲਈ 3 ਸੈਕਿੰਡ। ਮਤਲਬ ਕਿ 1 ਕਿਲੋਮੀਟਰ ਵੀ ਅਗਰ ਬੱਦਲ ਗਰਜੇ ਉੱਚਾ ਸਾਡੀ ਧਰਤੀ ਤੋਂ, ਤੇ ਆਵਾਜ਼ ਸੁਣਨ ਨੂੰ ਸਾਨੂੰ 3 ਸਕਿੰਟ ਲੱਗ ਜਾਣਗੇ। ਸੋ ਇਹਦਾ ਜਵਾਬ ਹੈ ਔਨ ਦੀ ਅਦਰ ਹੈਂਡ, ਦੂਜੇ ਬੰਨੇ ਸਾਊਂਡ ਟਰੈਵਲ ਸਲੋਅਰ, ਸਾਊਂਡ ਬਹੁਤ ਹੌਲੀ ਚੱਲਦੀ ਹੈ, ਐਂਡ ਰੀਚਿਜ਼ ਅਸ ਸਮ ਟਾਈਮ ਲੇਟਰ, ਤੇ ਸਾਡੇ ਕੋਲ ਥੋੜਾ ਟਾਈਮ ਲੱਗ ਜਾਂਦਾ ਆਉਣ ਨੂੰ। ਜੇ 1 ਕਿਲੋਮੀਟਰ ਤੇ ਬੱਦਲ ਗਰਜਿਆ, ਬਿਜਲੀ ਲਿਸ਼ਕੀ, ਤੇ ਤੁਸੀਂ ਹੁਣ ਹਿਸਾਬ ਲਗਾ ਲਓ ਬੱਚਿਓ, 1000/343 ਕਰੋਗੇ ਤੇ ਕਰੀਬ 2.25 ਸਕਿੰਟ ਆ ਜਾਏਗਾ ਟਾਈਮ, 2.25 ਸਕਿੰਟ ਆਏਗਾ, ਮਤਲਬ ਆਲਮੋਸਟ 3 ਸੈਕਿੰਡ ਲੱਗ ਜਾਣਗੇ। ਸੋ ਐਂਡ ਵੀ ਹੀਅਰ ਦਾ ਥੰਡਰ ਆਲਸੋ ਲੇਟਰ, ਕਿਉਂਕਿ ਬਿਜਲੀ ਇੱਕੋਦਮ ਪਹੁੰਚ ਗਈ ਸਾਡੇ ਕੋਲ, ਜਿਹੜੀ ਰੋਸ਼ਨੀ ਸੀਗੀ ਸਾਨੂੰ ਇੱਕੋਦਮ ਨਜ਼ਰ ਆ ਗਈ, ਪਰ ਆਵਾਜ਼ ਨੂੰ ਆਉਣ ਨੂੰ ਟਾਈਮ ਲੱਗ ਗਿਆ। ਤੇ ਟਾਈਮ ਲੱਗਿਆ ਕਿੰਨਾ? 2 ਸਕਿੰਟ ਲੱਗ ਗਏ, 2.5 ਲੱਗ ਗਏ, 2.25 ਲੱਗ ਗਏ, 3 ਸਕਿੰਟ ਲੱਗ ਗਏ, ਡਿਪੈਂਡਿੰਗ ਔਨ ਲਾਈਟਨਿੰਗ ਕਿਸ ਹਾਈਟ ਤੇ ਕੜਕੀ ਹੈ, ਬਿਜਲੀ ਕਿਸ ਹਾਈਟ ਤੇ ਕੜਕੀ ਹੈ, ਉਹਦੇ ਹਿਸਾਬ ਨਾਲ ਸਾਨੂੰ ਮਤਲਬ ਕਿ ਜਿਹੜੀ ਆਵਾਜ਼ ਹੈ ਉਹ ਥੋੜੀ ਦੇਰ ਬਾਅਦ ਸੁਣਦੀ ਹੈ। ਸੋ ਦਿਸ ਇਜ਼ ਦੀ ਮੇਨ ਰੀਜ਼ਨ। ਇੱਕ ਲਾਈਨ ਵਿੱਚ ਕਹਿਣਾ ਹੋਵੇ, ਦੀ ਮੇਨ ਰੀਜ਼ਨ ਇਜ਼ ਦੀ ਹਿਊਜ ਡਿਫਰੈਂਸ ਬਿਟਵੀਨ ਦੀ ਸਪੀਡਸ ਆਫ ਲਾਈਟ ਐਂਡ ਦੀ ਸਪੀਡ ਆਫ ਸਾਊਂਡ। ਕਿਉਂਕਿ ਆਵਾਜ਼ ਦੀ ਜਿਹੜੀ ਸਪੀਡ ਹੈ ਤੇ ਲਾਈਟ ਦੀ ਰੋਸ਼ਨੀ ਦੀ ਸਪੀਡ ਹੈ, ਉਹ ਦੋਨਾਂ ਵਿੱਚ ਬਹੁਤ ਜ਼ਿਆਦਾ ਅੰਤਰ ਹੈ। ਇਸ ਕਰਕੇ ਜਦੋਂ ਬਿਜਲੀ ਲਿਸ਼ਕੀ ਤੇ ਦਿਖ ਤੇ ਇੱਕੋਦਮ ਗਈ, ਪਰ ਆਵਾਜ਼ ਬਹੁਤ ਹੌਲੀ ਆਉਂਦੀ ਹੈ, ਉਹਦੀ ਸਪੀਡ ਬਹੁਤ ਘੱਟ ਹੈ, ਤੇ ਇਸ ਕਰਕੇ ਉਹਨੂੰ ਆਉਣ ਨੂੰ ਟਾਈਮ ਲੱਗ ਗਿਆ, ਤੇ ਇਸ ਕਰਕੇ ਜਿਹੜੀ ਕੜਕ ਹੈਗੀ ਬਿਜਲੀ ਦੀ ਉਹ ਕੁਛ ਦੇਰ ਬਾਅਦ ਸਾਨੂੰ ਸੁਣਾਈ ਦਿੰਦੀ ਹੈ। ਸੋ ਪਿਆਰੇ ਵਿਦਿਆਰਥੀਓ, ਵਿਦ ਦਿਸ ਵੀ ਕਮ ਟੂ ਦੀ ਐਂਡ ਆਫ ਦਿਸ ਵੀਡੀਓ, ਐਂਡ ਇਹਦੇ ਨਾਲ ਤੁਹਾਡਾ ਜੋ ਸਾਊਂਡ ਚੈਪਟਰ ਹੈ 13 ਉਹਦੀ ਐਕਸਰਸਾਈਜ਼ ਦੇ ਸਾਰੇ ਸਵਾਲ ਵੀ ਇਹਦੇ ਨਾਲ ਹੀ ਕਵਰ ਹੋ ਜਾਂਦੇ ਨੇ। ਐਂਡ ਆਈ ਸਿੰਸੀਅਰਲੀ ਹੋਪ ਕਿ ਤੁਹਾਨੂੰ ਇਹ ਵੀਡੀਓ ਦੇਖਣ ਤੋਂ ਬਾਅਦ ਜਿੰਨੇ ਸਵਾਲ ਨੇ ਸਾਰਿਆਂ ਦੇ ਆਨਸਰਸ ਨੂੰ ਚੰਗੀ ਤਰ੍ਹਾਂ ਤੁਹਾਨੂੰ ਸਮਝ ਆ ਗਏ ਹੋਣਗੇ। ਸੋ ਇਫ ਯੂ ਲਾਈਕ ਦਾ ਵਰਕ, ਡੂ ਰਿਮੈਂਬਰ ਟੂ like the video and also share the video with your fellow friends so that they can also take benefit from it. And if you have not subscribed the channel as yet, do remember to subscribe the channel as well. ਤੇ ਦੂਜੀ ਗੱਲ ਹੈ 8th ਕਲਾਸ ਦੇ ਮੈਥ ਦੇ ਨੋਟਸ
ਅਤੇ ਸੋਲਿਊਸ਼ਨਸ ਵੀ ਸਾਰੇ ਨੇ ਤੁਹਾਡੀ ਮੈਥ ਦੇ ਬੁੱਕ ਦੇ ਸਾਰੇ ਇਸੀ ਚੈਨਲ ਤੇ ਪਾਏ ਹੋਏ ਨੇ। ਯੂ ਕੈਨ ਗੋ ਟੂ ਪਲੇਲਿਸਟ ਐਂਡ ਫਾਈਂਡ ਦ ਪਲੇਲਿਸਟ ਨੇਮਡ 8th ਮੈਥ ਨੋਟਸ ਐਂਡ 8th ਮੈਥ, ਤੇ ਮੈਥ ਦੇ ਸਵਾਲ ਵੀ ਸਾਰੇ ਤੁਸੀਂ ਤੁਹਾਨੂੰ ਹੱਲ ਕੀਤੇ ਉੱਥੇ ਮਿਲ ਜਾਣਗੇ। ਸੋ ਅਗਲੇ ਵੀਡੀਓ ਤੱਕ ਲਈ ਗੁੱਡ ਬਾਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਰੱਬ ਰਾਖਾ। ਥੈਂਕ ਯੂ ਵੈਰੀ ਮਚ। ਗੋਡ ਬਲੈਸ ਯੂ ਆਲ।